हाँ जी, थोड़ा वेलकम है जी चैनल ते। आज आपां सकदा करांगे गोविंदर कौर भैन जी दा। इन्हां ने 12 जनवरी नूं पास कीता तीन गलतियां दे नाल। थोड़ा लेट हो गया सकदा चढ़ाण ते, कोई गल नहीं, अगे तो मैं ख्याल रखूंगा इस गल दा। ते भैन जी उन्हां नूं बहुत बहुत मुबारकां जी। ते इन्हां दी तीन गलतियां तो होईयां, पर एक सवाल इन्हां दा विच रह गया सी 18 नंबर। ते ओह 18 नंबर रहण करके ओह गलती विच गिणा जांदा, तां मतलब दो गलतियां होईयां। तो इस गल का जरूर ख्याल रखियो अपना कि सवाल कम से कम रवे ना, क्योंकि जो रह गया वह गलती विच ही मतलब आंदा। तो बाकी कोई चक्कर वाली गल नहीं, टेंशन लैनी नहीं। तो बहुत बहुत मुबारक जी। बाकी जिन्हें भी शिकायत आते हैं ना तुम भेजते हैं, तो वह आप कई बार एको शिकायत हफ्ते आप एको रिकॉर्ड हों, तो उस शिकायत इदा रह जाते हैं ना। तो मैं कम से कम उन्होंने शो जरूर करना चाहता सगा भी जिन्हें कम से कम भेजा है, तो अगले को आप पता तो लगे भी। कोशिश भी करांगे बनाने की जो टाइम होया था। बाकी मैं शो जरूर करूंगा, तो मैं थोड़ा एक बार सारा दिखा दिना। एक अपने किरण प्रीत कौर भैन जी ने किया 19 जनवरी 22 दो गलतियां तो, और इसो तो पास किया है। महमूद दानिशवीर ने किया जी 7 फरवरी 2022 इन्होंने 0 गलती तो किया 300 तो। फिर मुहम्मद अवायसवीर ने किया 28 जनवरी एक गलती तो, यह भी 300 तो। फिर कुमार रंजीत शायद इन्हों का शिकायत शायद आप अपलोड किया होना 25 जनवरी एक गलती तो, बिरबानिया तो। लास्ट अपने को महमूद फाजिल वीर का, इन्होंने 1 फरवरी किया जी 0 एरर तो गलत। तो जो भी अपने को शिकायत टाइम लगे आप जरूर अपलोड करा बनावे वह। तो सारे वीर भैनों बहुत बहुत मुबारक जी। तो चलो जी शुरू करते हैं। पहला सवाल, ला डिस्ट्रक्सियोने डेल कंडुशेंटे नॉन प्रेजेंटा उन पेरिकोलो से सी लिमिटा अपोकी सेकोंडे। डिस्ट्रैक्शन ड्राइवर दी नहीं प्रेजेंट करती खतरा, ध्यान भटकना कोई खतरा नहीं पैदा करता जे लिमिटेड होवे थोड़े सेकंड दा। फालसो है, जदों भी आपां नूं उदां भी कह देवे खतरा नहीं है, नॉन रिप्रेजेंटा उन पेरिकोलो, लाइसेंस कोई भी सवाल आ जावे कोई खतरा नहीं है, तो वह सवाल गलत ही होंगे। तो जो थोड़ी सेकंड का भी ध्यान भटकता तो खतरा है, तो सवाल यह पहला फालसो है। हाँ जी, दूसरा सवाल, नेल इंटरसेसियो ने यह फोटो कही है, मैं थोड़ा दिखा दिना इस फोटो उपर वाली जी आ फोटो है आर एन ए। तो अपन पता कि गड्डी पहला जाऊगी इस एन जाऊगी, फिर दो रह जानी क्योंकि उन्होंने नदारे पे जी तो उन्होंने रुकना ही पैना है। उन्होंने दोनों चो पहला कि जाऊगी ए फिर आर, ये तो पता ही है क्योंकि एन नू कोई दरीतो वाले रोड ते है, ए सैकंडरी छोटे रोड दे उपर है। एन ए आर, तो आप सवाल देखते की कहना है। नेर इंटरसेसियोन इन फिगूरा ओरदीने दी प्रेजिडेंसा दे वी कोली ऑर्डर की रहूगा एन आर ए, नहीं एन ए फिर आर, ये सवाल हो गया गलत। तो आप भी देख लें, पहला भी गलत सी कहना खतरा नहीं गा, तो दूसरा भी गलत है खतरा, ए ऑर्डर गलत दसता। चलो तीसरा सवाल, इल त्राइनो त्राइनो खिंचना पेर सिचुएशन दी एमरजेंसा, थोड़ा जो मैं म्यूट कर दा आवाज आंदी पी पिछो ना, खिंचना पेर सिचुएशन दी एमरजेंसा दी उन वी कोलो गड्डी नू दा पारते दू नाल तरो दूसरे वालों टोचन पा के दूसरी गड्डी खिंचदी है, देवे अवे नीरे होना चाहिए ट्रावर्सो थ्रू उन सोली दो कोलेगा मैन तो, जिदा फूने कतेना कावो बारा रिजी दा पर पुर के इदोनिया मैन ते से नला तो। सवाल वेरो वेरो है, क्योंकि जो भी टोचन पाके अपा एमरजेंसी चा खिंच सकते हैं नॉर्मल रोड उपर दूसरी गड्डी वालों, गड्डी नूं टोचन पाके मकैनिक तक ले जा सकते हैं, पर देवे बनीरे होना चाहिए थ्रू एक सोलिड अटैचमेंट, ਇਹ ਨਹੀਂ ਕਿ ਮਾੜੀ ਪਤਲੀ ਜੀ ਰੱਸੀ ਲਈ ਤੇ ਰਸਤੇ ਚ ਟੁੱਟ ਜਾਵੇ, ਸੋਲਿਡ ਹੋਵੇ ਜਿੱਦਾਂ ਰੱਸੀ ਸੰਗਲ ਕਾਬੋ ਕੋਈ ਲੋਹੇ ਦੀ ਤਾਰ ਸਖ਼ਤ ਸਰੀਆ ਇਦਾਂ ਦੀ ਚੀਜ਼ਾਂ। ਪਰ ਨਾਲ ਸਾਨੂੰ ਇਹ ਵੀ ਪਤਾ ਹੈ ਸੋਲਿਡ ਤਾਂ ਹੋਵੇ ਪੁਰਕੇ ਦੋਨੀਆਂ ਮਿਹਨਤੇ ਸੇਨ ਲਾ, ਤੋ ਸ਼ੋਅ ਵੀ ਕਰਨਾ ਉਹਨੂੰ ਜਿੱਦਾਂ ਕੋਈ ਲਾਲ ਕੱਪੜਾ ਬੰਨਤਾ ਕੁਛ ਵੀ ਉਹਦੇ ਸ਼ੋਅ ਵੀ ਕਰਨਾ, ਬਾਕੀ ਗੱਡੀਆਂ ਨੂੰ ਪਤਾ ਲੱਗ ਜਾਏ ਕਿ ਟੋਚਨ ਕਰਕੇ ਲੈ ਕੇ ਜਾ ਰਹੇ ਹੈ ਬਚਾਲੇ ਉਹ। ਤੇ ਇਸ ਵਾਲਿਆਂ ਦੇ ਅੰਕੇ ਸੇ ਨੋਨ ਇਦੋਨੀਆਂ ਮਿਹਨਤੇ ਸੇ ਲਾ ਤੋ ਉਹ ਗਲਤ ਹੈ। ਤੇ ਜੇ ਆਪਾਂ ਨਹੀਂ ਸੋਲਿਡ ਨਹੀਂ ਗੀ ਰੱਸੀ ਤੁਹਾਡੀ ਤਾਂ ਤੁਹਾਡੀਆਂ ਪੁੰਤੀਆਂ ਦੋ ਘੱਟ ਹੋ ਸਕਦੀਆਂ, ਇਹ ਸਵਾਲ ਹੈਗਾ। ਸ਼ਾਇਦ ਚਾਰ ਪੁੰਤੀਆਂ ਦਾ ਵੀ ਹੈਗਾ ਉਹ ਗਲਤ ਹੈ, ਪਰ ਦੋ ਪੁੰਤੀਆਂ ਘੱਟ ਹੋ ਸਕਦੀਆਂ ਜੇ ਆਪਾਂ ਸੋਲਿਡ ਰੱਸੀ ਨਹੀਂ ਬੰਨੀ ਹੈ ਜਾਂ ਸ਼ੋਅ ਨਹੀਂ ਕੀਤਾ ਉਹਨੂੰ। ਤਾਂ ਇਹ ਸਵਾਲ ਠੀਕ ਹੈ ਫਿਰ ਰੱਸੀ ਉਹਦੇ ਵਾਲਾ। ਤਾਂ ਤੀਸਰਾ ਸਵਾਲ ਸਾਡਾ,
ਠੀਕ ਹੈ, ਚੌਥੇ ਸਵਾਲ ਤੇ ਆਨੇ। ਸਤਿ ਸ੍ਰੀ ਅਕਾਲ ਜੀ। ਚੌਥਾ ਸਵਾਲ ਹੈ, ਇਲ ਫੈਨੋਮੈਨੋ ਦੀ ਅਕਵਾ ਪਲਾਨਿੰਗ, ਬਸ ਪਾਣੀ ਤੇ ਤਿਲਕਣ ਦੀ ਘਟਨਾ, ਇਹ ਤਾਂ ਮਾੜੀ ਹੁੰਦੀ, ਪਾਣੀ ਤੇ ਤਿਲਕ ਜਾਣਾ, ਜਦੋਂ ਪਾਣੀ ਖੜਾ ਤਾਂ ਗੱਡੀ ਤਿਲਕ ਜੂਗੀ। ਫੈਨੋਮੈਨੋ ਦੀ ਅਕਵਾ ਪਲਾਨਿੰਗ ਇਨੀਸ਼ੀਆ ਸ਼ੁਰੂ ਹੁੰਦੀ ਹੈ ਆ ਬੱਸ ਵੈਲੋਚੀ ਤਾਂ ਪਿਊ ਬੱਸ ਆ ਘੱਟ ਸਪੀਡ ਤੇ ਵੀ ਸੇ ਪਨਿਊਮਾਤਿਕੀ ਐ ਮੋਲ ਤੋਂ ਕੰਜ਼ੂਮਾ ਤੋਂ ਜੇ ਟਾਇਰ ਹੈ ਬਹੁਤ ਕੰਜ਼ੂਮ ਹੋਇਆ ਕਸਿਆ ਹੋਇਆ। ਇਹ ਸਵਾਲ ਵੇਰੋ ਹੀ ਹੈ, ਉਦਾਂ ਤਾਂ ਦੇਖੋ ਜੇ ਤੇਜ਼ ਸਪੀਡ ਤੇ ਹੋਊਗੀ ਤਾਂ ਸਾਡੀ ਗੱਡੀ ਡੋਲੂਗੀ, ਫੈਨੋਮੈਨੋ ਦੀ ਅਕਵਾ ਪਲਾਨਿੰਗ ਹੈ ਪਾਣੀ ਦੇ ਉੱਪਰ ਗੱਡੀ ਡੋਲਣਾ ਤਿਲਕ ਜਾਣਾ ਹੈ ਨਾ, ਇਹ ਟਾਇਰ ਕਸੇ ਹੋਣ ਤਾਂ ਵੀ ਮਤਲਬ ਗੱਡੀ ਡੋਲਦੀ ਹੈ, ਹੌਲੀ ਸਪੀਡ ਤੇ ਨਹੀਂ ਡੋਲਦੀ ਵੈਸੇ, ਕਿਉਂ ਬਸ ਹੌਲੀ ਸਪੀਡ ਤੇ ਆਰਾਮ ਨਾਲ ਜਾਓ ਤਾਂ ਗੱਡੀ ਨਹੀਂ ਤਿਲਕੂਗੀ ਉੱਪਰ, ਪਰ ਸ਼ੁਰੂ ਹੋ ਜਾਂਦੀ ਹੈ ਬਲੋਸੀ ਤਾਂ ਬੱਸ ਤੇ ਜੇ ਟਾਇਰ ਐਮਓਲ ਤੋਂ ਕੰਜ਼ੂਮ ਆ, ਜੇ ਟਾਇਰ ਬਹੁਤ ਕਸੇ ਆ ਤਾਂ ਹੌਲੀ ਸਪੀਡ ਤੇ ਵੀ ਉਹ ਅਕਵਾ ਪਲਾਨਿੰਗ ਦੀ ਘਟਨਾ ਸਾਨੂੰ ਮਹਿਸੂਸ ਹੋਊਗੀ। ਇਹ ਗੱਲ ਠੀਕ ਹੈ, ਸਵਾਲ ਵੇਰੋ ਇਹ, ਤੇ ਬਾਕੀ ਹੈ ਵੀ ਹਲਕੀ ਗੱਡੀ ਹੈ ਹਾਂ ਮਹਿਸੂਸ ਹੋਊਗੀ, ਉਹ ਵੈਰੀਫਾਈ ਹੋਊਗੀ, ਮਹਿਸੂਸ ਹੋਊਗੀ ਜੇ ਹਲਕੀ ਗੱਡੀ ਹੈ, ਤੇਜ਼ ਸਪੀਡ ਹੈ ਤਾਂ ਵੀ ਸਾਨੂੰ ਪਤਾ ਲੱਗੂਗਾ। ਤਾਂ ਇਹ ਏਦਾਂ ਕਰਕੇ ਫੈਨੋਮੈਨੋ ਦੀ ਅਕਵਾ ਪਲਾਨਿੰਗ ਕੋਈ ਵਧੀਆ ਚੀਜ਼ ਨਹੀਂ ਗੀ, ਇਹਦਾ ਸਾਹਮਣਾ ਬੜੇ ਧਿਆਨ ਨਾਲ ਹੌਲੀ ਸਪੀਡ ਤੇ ਹੀ ਕਰੋ ਬਸ। ਇੱਕ ਸਵਾਲ ਆਉਂਦਾ, ਜੇ ਸਾਈਡਾਂ ਤੇ ਰੋਡ ਹੈ ਪੈਂਦੈਂਸਾ ਲਤਰਾਲੇ, ਸਾਈਡਾਂ ਤੇ ਰੋਡ ਹੈ ਜਿੱਦਾਂ ਪਹਾੜੀ ਰਸਤਾ ਹੋ ਗਿਆ, ਸਾਈਡਾਂ ਤੇ ਪਾਣੀ ਨਿਕਲ ਜਾਂਦਾ, ਉੱਥੇ ਕਹਿੰਦਾ ਪਤਾ ਲੱਗਦਾ ਅਕਵਾ ਪਲਾਨਿੰਗ ਦਾ, ਉੱਥੇ ਨੀ ਪਤਾ ਲੱਗਦਾ। ਇਹ ਕਿੱਥੇ ਪਤਾ ਲੱਗਦਾ? ਕੁਨੇਤਾ ਵਗੈਰਾ ਚ, ਕੁਨੇਤਾ ਵਗੈਰਾ ਜਦੋਂ ਆਉਂਦੀ ਹੈ ਉਹ ਚ ਪਾਣੀ ਖੜ ਜਾਂਦਾ, ਜਿੱਥੇ ਰੋਡ ਹੁੰਦੀ ਉੱਥੇ ਤਾਂ ਪਤਾ ਹੀ ਨੀ ਲੱਗਣਾ, ਤਾਂ ਉਹ ਸਵਾਲ ਗਲਤ ਹੈਗਾ। ਤਾਂ ਇਹ ਸਵਾਲ ਮਾੜਾ ਜਿਹਾ ਆਪਣਾ ਦੇਖਿਓ, ਮਿਊਟ ਕਰੋ। ਪੰਜਵਾਂ ਸਵਾਲ, ਇੰਕਵੀਨਾਮੈਂਟੋ ਲਾ ਇੰਕਵੀਨਾਮੈਂਟੋ ਦਾ ਲਾਰੀਆ ਏਅਰ ਪੋਲਿਊਸ਼ਨ ਉਹ ਐਸਰੇਰੀ ਦੁੱਧ ਤੋਂ ਘਟਾਇਆ ਜਾ ਸਕਦਾ ਹੈ, ਕਿੱਦਾਂ? ਕੰਟਰੋਲ ਆਂਦੋ ਚੈੱਕ ਕਰਕੇ ਕਿ ਵੀ ਕੋਲੋ ਸੀ ਆ ਸੈਂਪਰੇ, ਕਿ ਵੀ ਕੋਲੋ ਹੋਵੇ ਹਮੇਸ਼ਾ ਨੈਲੇ ਕੰਡੀਸ਼ਨ ਓਤੀਮਾਲੀ, ਓਤੀਮੋ ਕੰਡੀਸ਼ਨ ਵਧੀਆ ਕੰਡੀਸ਼ਨ ਚ ਹੋਵੇ, ਦੀ ਕੰਜ਼ੂਮੋ ਰੈਂਦੀਮੈਂਟੋ, ਕੰਜ਼ੂਮੋ ਮਤਲਬ ਖਪਤ ਉਹਦੀ, ਤੇ ਰੈਂਦੀਮੈਂਟੋ ਨੂੰ ਪਰਫੋਰਮੈਂਸ ਕਹਿ ਦਿੰਦੇ, ਉਹਦੀ ਪਰਫੋਰਮੈਂਸ ਖਪਤ ਸਭ ਵਧੀਆ ਹੋਵੇ, ਜਿੰਨਾ ਕੁ ਤੇਲ ਉਹਦੇ ਵਿਚ ਉਹ ਖਾਂਦਾ ਹੋਵੇ ਉਨਾ ਹੀ ਮਤਲਬ ਉਹ ਹਾਂ ਮਤਲਬ ਪੂਰਾ ਘਟਾਇਆ ਜਾ ਸਕਦਾ ਕਿ ਗੱਡੀ ਦੀ ਹਮੇਸ਼ਾ ਕੰਡੀਸ਼ਨ ਉਤਿਮ ਹੋਵੇ, ਵਧੀਆ ਕੰਡੀਸ਼ਨ ਹੋਵੇ। ਬਿਲਕੁਲ ਸਹੀ ਗੱਲ ਹੈ, ਉਤਿਮ ਮਤਲਬ ਵਧੀਆ ਕੰਡੀਸ਼ਨ, ਮਾੜੀ ਕੰਡੀਸ਼ਨ ਹੈ ਤਾਂ ਧੂਆਂ ਮਾਰੂਗੀ, ਉਤਿਮ ਕੰਡੀਸ਼ਨ ਹੈ ਤਾਂ ਧੂਆਂ ਵੀ ਨਹੀਂ ਮਾਰੂਗੀ। ਤਾਂ ਸਹੀ ਗੱਲ ਹੈ, ਘਟਾਇਆ ਜਾ ਸਕਦਾ ਕਿ ਗੱਡੀ ਮੋਟਰ ਵਗੈਰਾ ਹਰ ਵਧੀਆ ਹਾਲਤ ਚ ਹੋਵੇ। ਬਾਕੀ ਆਪਾਂ ਚੈੱਕ ਕਿੱਦਾਂ ਕਰਦੇ ਹਾਂ, ਹੋਰ ਕਿੱਦਾਂ ਘਟਾਇਆ ਜਾ ਸਕਦਾ ਕਿ ਇਹਦਾ ਏਅਰ ਫਿਲਟਰ ਜਿਹੜਾ ਫਿਲਟਰ ਉਹਦੀ ਆ ਰਹੀ ਹੈ ਉਹ ਸਹੀ ਹੋਵੇ, ਫਿਰ ਇਨਿਓਤਰੀ ਜਿਹਨੂੰ ਨੋਜ਼ਲਾਂ ਕਹਿੰਦੇ ਆ ਜੀ ਚੋਫਾਂ, ਇਹਨੂੰ ਪਰਫੋਰਮੈਂਸ ਹੀ ਲਿਖ ਲੋ ਜੇ ਲਿਖਣਾ ਤਾਂ, ਠੀਕ ਹੈ ਨਾ, ਕੁਛ ਹੋਰ ਮਤਲਬ ਵੀ ਹੋ ਸਕਦਾ, ਪਰ ਇਹਨੂੰ ਯਾਦ ਕਰਨ ਨੂੰ ਪਰਫੋਰਮੈਂਸ ਕਰ ਲੋ ਯਾਦ, ਵਧੀਆ ਉਹਦੀ ਪਰਫੋਰਮੈਂਸ ਹੋਵੇ। ਤੇ ਹੁਣ ਆਪਾਂ ਕੀ ਗੱਲ ਕੀਤੀ ਹੈ, ਇਹ ਤਾਂ ਚਲੋ ਵਧੀਆ ਗੱਡੀ, ਬਾਕੀ ਚੈੱਕ ਕੀ ਕਰਨਾ ਹੈ, ਏਅਰ ਫਿਲਟਰ ਇਨਿਓਤਰੀ ਜਿਹੜਾ ਵਰਡ ਨੋਜ਼ਲਾਂ ਜਿਹਨੂੰ ਫੁਹਾਰਾਂ ਜਿਹ ਚ ਤੇਲ ਦਾ ਪੈਂਦਾ ਉਹ ਵੀ ਸਹੀ ਹੋਵੇ, ਤੇ ਬਸ ਇੱਕ ਸਾਇਲੈਂਸਰ ਜਿਹੜਾ ਹੈਗਾ ਮਰਮੀਤਾ ਜਿਹਨੂੰ ਕਹਿੰਦੇ ਆ ਉਹ ਵੀ ਸਹੀ ਹਾਲਤ ਚ ਹੋਵੇ, ਤੇ ਆਪਾਂ ਇਹਨੂੰ ਘਟਾ ਸਕਦੇ ਹਾਂ ਪੋਲਿਊਸ਼ਨ ਨੂੰ, ਠੀਕ ਹੈ ਜੀ? ਇਹ ਗੱਲ ਠੀਕ ਹੈ, ਆਪਣਾ ਮਾਈਕ ਥੋੜਾ ਜਿਹਾ ਦੇਖੋ ਕਿਸੇ ਦੀ ਆਵਾਜ਼ ਬਹੁਤ ਆਉਂਦੀ ਵਿੱਚ। ਇਹ ਸਵਾਲ ਠੀਕ ਹੈ ਕਿਉਂਕਿ ਵਧੀਆ ਕੰਡੀਸ਼ਨ ਹੋਵੇ ਤਾਂ ਪੋਲਿਊਸ਼ਨ ਘਟਾ ਸਕਦੇ ਹਾਂ। ਬਾਕੀ ਗੱਡੀ ਨੂੰ ਘੱਟ ਤੋਂ ਘੱਟ ਯੂਜ਼ ਕਰੋ, ਤੇਲ ਘਟਾਓ ਪੋਲਿਊਸ਼ਨ ਵੀ ਘਟਾਓ। ਸਤ ਛੇਵਾਂ ਸਵਾਲ, ਇਲ ਸਿਨਿਆਲੇ ਰੈਫਿਗੁਰਾਤੋ ਪ੍ਰਿਨੁਨਸ਼ਾ ਬੰਕੀ ਨੇ ਚੇ ਦੇ ਬੋਲੀ, ਇਹ ਤਾਂ ਪਹਾੜੀ ਰਾਈਟ ਸਾਈਡ ਤੋਂ ਟੁੱਟ ਕੇ ਡਿੱਗਦੀ ਪਈ ਹੈ, ਤਾਂ ਬੰਕੀਨਾ ਚ ਦੇ ਬੋਲੇ ਦਾ ਸਾਈਨ ਤਾਂ ਹੋਰ ਹੈਗਾ, ਉਹ ਗੱਡੀ ਟੇਢੀ ਜੀ ਹੁੰਦੀ ਹੈ ਨਾ। ਹਾਂ ਇਹ ਸਵਾਲ ਹੈਗਾ ਗਲਤ, ਪਰ ਇਹ ਹੈ ਕਿ ਇੱਥੇ ਆਪਾਂ ਕਵਾਂਗੇ ਕਦੂਤਾ ਦੀ ਮਾਸੀ ਦਾ ਦੈਸਤਰਾ, ਹਾਂ ਕਦੂਤਾ ਦਾ ਮਾਸੀ, ਜਾਂ ਪੇਤਰੇ ਪੇਤਰੇ ਹੁੰਦੇ ਪੇਤਰੀਸਕੋ ਬਜਰੀ ਪੱਥਰ, ਉਹ ਵੀ ਆ ਸਕਦੇ ਰੋਡ ਉੱਪਰ, ਇਹ ਵੀ ਠੀਕ ਹੈ ਨਾ। ਤੇ ਫਰਾਨਾ, ਫਰਾਨਾ ਵਰਡ ਵੀ ਆਂਦਾ ਲੈਂਡ ਸਲਾਈਡ ਜਿਹਨੂੰ ਕਹਿੰਦੇ, ਉਹ ਵੀ ਰੋਡ ਉੱਪਰ ਹੋ ਸਕਦਾ ਹੈ। ਇੱਥੇ ਲੂੰਗੇ ਸੋਚ ਤੇ ਵਗੈਰਾ ਨਾ ਕਰੋ, ਲੰਬਾ ਟਾਈਮ ਨਾ ਰੋਕੋ, ਕਿਉਂਕਿ ਕੀ ਪਤਾ ਕਦੋਂ ਉੱਪਰ ਪਹਾੜ ਚੋਂ ਕੋਈ ਪ੍ਰੋਬਲਮ ਮਿੱਟੀ ਆ ਸਕਦੀ, ਬਜਰੀ ਡਿੱਗ ਸਕਦੀ ਹੈ, ਤਾਂ ਲੰਬਾ ਟਾਈਮ ਨਾ ਰੋਕੋ, ਤੇ ਬਸ ਸਪੀਡ ਆਪਣੀ ਠੀਕ ਰੱਖੋ, ਕਿਉਂਕਿ ਅਗਲੀ ਗੱਡੀ ਬਾਈ ਚਾਂਸ ਅੱਗੇ ਅਗਲੀ ਗੱਡੀ ਤੇ ਕੋਈ ਪੱਥਰ ਡਿੱਗਿਆ ਮਿਲ ਗਿਆ ਤਾਂ ਉਹ ਅਚਾਨਕ ਬ੍ਰੇਕ ਮਾਰ ਸਕਦਾ, ਤੇ ਇਸ ਗੱਲ ਦਾ ਵੀ ਧਿਆਨ ਰੱਖਣਾ, ਇਹ ਵੀ ਸਵਾਲ ਹੈਗਾ। ਪਲੱਸ ਹੈਗਾ ਓਵਰਟੇਕ ਵਗੈਰਾ ਦੀ ਕੋਈ ਪ੍ਰੋਬਲਮ ਨਹੀਂ, ਓਵਰਟੇਕ ਦੀ ਗੱਲ ਆਪਾਂ ਸਿਰਫ ਕੂਰਵੇ ਤੇ 200 ਵਿੱਚ ਹੀ ਜ਼ਿਆਦਾ ਕਰਦੇ ਹਾਂ, ਬਾਕੀ ਓਵਰਟੇਕ ਦੀ ਇੱਦਾਂ ਦੀ ਥਾਵਾਂ ਤੇ ਕੋਈ ਪ੍ਰੋਬਲਮ ਨਹੀਂ, ਕੂਰਵੇ ਤੇ 200 ਚ ਆਪਾਂ ਨੂੰ ਪੜ੍ਹਨਾ ਪੈਂਦਾ ਵੀ ਓਵਰਟੇਕ ਦਾ ਪ੍ਰੋਬਲਮ ਹੈ। ਤਾਂ ਇਹ ਛੇਵਾਂ ਸਵਾਲ ਗਲਤ ਹੈ, ਕਿਨਾਰਾ ਖਰਾਬ ਤਾਂ ਉਹ ਹੋਰ ਹੁੰਦਾ ਸਵਾਲ।
ਸੱਤਵਾਂ ਸਵਾਲ, ਇਲ ਸਿਨਿਆਲੇ ਰਫੀਗੁਰਾਤੋ ਇੰਡਿਕਾ ਕਰਦਾ ਹੈ ਡਿਸਟਾਂਸਾ ਮਿਨੀਮਾ ਦੀ ਸਿਕੁਰੇਸਾ ਮਿਨੀਮਮ ਸੇਫਟੀ ਸਿਕਿਉਰਿਟੀ ਵਾਲੀ ਡਿਸਟੈਂਸ ਤਰਾ ਬਚਕਾਰ ਦੂਏ ਵੀਕਲ ਇਨ ਟ੍ਰਾਂਜਿਟ ਉਸ ਕੋਲ ਅਸਤਰਾ ਦਾ ਇਹ ਤਾਂ ਫਾਲਸੋ, ਇਹ ਤਾਂ ਸਾਨੂੰ ਦਿਵੇਤੋ ਦਾ ਸਾਈਨ ਹੈ। ਇਹ ਤਾਂ ਕਹਿੰਦਾ ਵੀ 2.30 ਤੱਕ ਦੀਆਂ ਗੱਡੀਆਂ ਜਾ ਸਕਦੀਆਂ, ਜੋ ਵੀ ਲਿਖਿਆ ਹੈ ਉਹ ਅਮਿਸਾ ਹੈ, ਉਹ ਅਲਾਊਡ ਹੈ, ਦੂਏ ਤ੍ਰਿੰਤਾ ਅਲਾਊਡ ਹੈ, ਪਿਓ ਦੀ ਦੂਏ ਤ੍ਰਿੰਤਾ ਨਹੀਂ, ਪਿਓ ਦੀ ਸੁਪਰੀਓਰੇ ਦੂਏ ਤ੍ਰਿੰਤਾ ਲਾਰਗੋ ਜੇ ਹੈ ਨਾ ਉਹ ਨੀ ਜਾ ਸਕਦੀ, ਦੂ ਥੀ ਤੱਕ ਅਲਾਊਡ ਹੈ, ਇਨਫਰੀਓਰੇ ਹੋਵੇ ਤਾਂ ਵੀ ਅਲਾਊਡ ਹੈ। ਗੱਡੀ ਚਾਹੇ ਦੇਖੋ ਤਿੰਨ ਸਾਈਨ ਹੈ, ਚੌੜਾਈ ਲੰਬਾਈ, ਇੱਕ ਲੰਬਾਈ ਵਾਲਾ ਵੀ ਹੈ, ਇੱਕ ਹਾਈਟ ਵਾਲਾ ਅਲਤੇਸਾ ਵਾਲਾ ਵੀ ਤਾਂ ਹੈਗਾ, ਇਹ ਤਿੰਨੋ ਹੈਗੇ ਆ, ਇਹ ਤਿੰਨੋ ਸਾਈਨ, ਇੱਕ 10 ਮੀਟਰ ਲੰਬਾਈ ਹੈ, ਟਰੱਕ ਦੀ ਫੋਟੋ ਬਣੀ ਇਹਦੇ ਚ, ਇਹ ਤਿੰਨ ਸਾਈਨਾਂ ਦਾ ਮਤਲਬ ਹੈ ਗੱਡੀ ਕੋਈ ਵੀ ਹੋਵੇ ਚਾਹੇ ਬਿਨਾਂ ਮੋਟਰ ਤੋਂ ਹੋਵੇ, ਜਿੱਦਾਂ ਕੋਈ ਰੇਹੜੀ ਵੀ ਲਾ ਲਓ, ਉਹਨਾਂ ਦੀ ਉਚਾਈ ਲੰਬਾਈ ਤੇ ਤਿੰਨ ਚੀਜ਼ਾਂ ਦੇਖਣੀਆਂ, ਹਾਈਟ ਤੇ ਚੌੜਾਈ, ਬਾਕੀ ਨੀ ਫਰਕ ਪੈਂਦਾ ਕਿ ਗੱਡੀ ਕਿਹੜੀ ਆ ਉਹ, ਤਾਂ ਚਾਹੇ ਰਿਮੋਰਕੀ ਹੋਏ, ਚਾਹੇ ਬਿਨਾਂ ਮੋਟਰ ਹੈ, ਚਾਹੇ ਮੋਟਰ ਹੈ, 2.30 ਤੱਕ ਤਾਂ ਅਲਾਊਡ ਹੈ, 2.30 ਤੋਂ ਉੱਪਰ ਮਨਾ ਹੈ। ਤਾਂ ਲਰਗਿਸਾ ਅਮਿਸਾ ਇੱਦਾਂ ਕਹਾਂਗੇ, ਲਰਗਿਸਾ ਮੈਕਸੀਮਮ ਇੰਨੀ ਅਲਾਊਡ ਹੈ, ਇਸ ਤੋਂ ਜ਼ਿਆਦਾ ਨਹੀਂ। ਤਾਂ ਸੱਤਵਾਂ ਸਵਾਲ ਆਪਣਾ ਗਲਤ ਸੀਗਾ ਡਿਸਟੈਂਸ ਕਰਕੇ। ਅੱਠਵਾਂ, ਲਾ ਦੋਪੀਆ ਸਤਰੀਸ਼ਾ ਕੋਨਤੀਨਵਾ ਫਿਗੂਰਾ ਪੋ ਐਸਰੇ ਸੁਪੇਰਾਤਾ। ਹਾਂ ਫੋਟੋ ਪਤਾ ਲੱਗਦਾ ਹੀ ਪਿਆ ਹੈ, ਜੇ ਉੱਦਾਂ ਦੇਖਣੇ ਆ ਉਹ ਕੀ ਹੋ ਗਿਆ, ਇਹ ਫੋਟੋ ਇੱਧਰ ਸੀਗੀ, ਆਹ ਡਬਲ ਲੈਣ, ਇਹਨੂੰ ਕਰੋਸ ਕਰ ਸਕਦੇ ਆਪਾਂ? ਨਹੀਂ ਕਰ ਸਕਦੇ, ਨਾ ਉਹ ਇੱਧਰ ਆ ਸਕਦਾ ਨਾ ਇਹ ਆਪਾਂ ਉੱਧਰ ਜਾ ਸਕਦੇ, ਤਾਂ ਇਹ ਕਿੱਥੇ ਮਿਲੂਗਾ ਆਪਾਂ ਨੂੰ? ਕਰੀ ਜਾਤਾ ਤਾਂ ਇੱਕੋ ਹੀ ਹੈ, ਕਿਹੜੀ ਇਹ ਕੂਰਵੇ ਤੇ ਹੋਊਗਾ ਜਾਂ ਬਿਲਕੁਲ 200 ਦੇ ਉੱਪਰ ਹੋਊਗਾ, ਇੱਦਾਂ 200 ਦੇ ਬਿਲਕੁਲ ਉੱਪਰ, ਨਾ ਉਹ ਇੱਧਰ ਆਵੇ ਨਾ ਉਧਰ, ਕੋਈ ਵੀ ਖਤਰੇ ਵਾਲਾ ਪੁਆਇੰਟ ਲਾ ਲਓ ਉੱਥੇ ਹੋ ਸਕਦਾ, ਤਾਂ ਨਾ ਉਹ ਇੱਧਰ ਆਵੇ ਨਾ ਉਧਰ। ਦੋਪੀਓ ਸੈਂਸਰ ਤਾਂ ਹੋਊਗਾ ਹੀ ਹੋਊਗਾ, ਕਿਉਂਕਿ ਦੋ ਲੈਣਾ ਹੈ, ਤਾਂ ਪੱਕਾ ਹੀ ਇਹ ਦੋਪੀਓ ਸੈਂਸਰ ਰੋਡ ਹੋਊਗਾ। ਤੇ ਇਹ ਕੀ ਕਹਿੰਦਾ ਹੈ, ਕਹਿੰਦਾ ਦੋਪੀਆ ਸਤਰੀਸ਼ਕ ਹੁੰਦੀ ਨੇ ਪੋ ਐਸਰੇ ਸੁਪੇਰਾ, ਤਾਂ ਕਰੋਸ ਕਰ ਸਕਦੇ? ਨਹੀਂ ਕਰੋਸ ਨਹੀਂ ਕਰ ਸਕਦੇ, ਹਾਂ ਓਵਰਟੇਕ ਕਰ ਸਕਦੇ ਆਪਣੇ ਕੁਰਸੀ ਚ ਰਹਿ ਕੇ, ਇਹ ਗੱਲ ਠੀਕ ਹੈ, ਆਪਣੇ ਚ ਰਹਿ ਕੇ ਤਾਂ ਕਰ ਹੀ ਸਕਦੇ, ਦੂਜੇ ਪਾਸੇ ਨਹੀਂ। ਨਾ ਉਲਤਰੇ ਪਸਾਤਾ ਕਹਿ ਦੋ, ਸੁਪੇਰਾਤਾ ਕਹਿ ਲੋ, ਨਹੀਂ ਕਰਨਾ। ਨੌਵਾਂ ਸਵਾਲ, ਐਕਸੀਡੈਂਟ ਹੋਇਆ ਗੱਡੀਆਂ ਦਾ ਹੈ ਨਾ, ਪਤਾ ਹੀ ਹੈ ਤਾਂ ਸਾਈਨ ਦਾ, ਉੱਧਰ ਕੀ ਜਾਣਾ। ਇਲ ਪਨੈਲੋ ਇੰਟੈਗਰਾਤੀਵੋ ਅਟੈਚ ਪਨੈਲੋ ਹੈ ਰਫੀਗੁਰਾਤੋ ਪ੍ਰੇ ਵੀਜ਼ਾ ਕਰਦਾ ਹੈ ਪ੍ਰੈਜੈਂਸਾ ਦੀ ਉਹਨਾਂ ਗਰਾਜ ਪੇਰ ਵੀਕੁਲ ਇੰਚੀ ਦਿੰਦਾ ਤੀ। ਤਾਂ ਗਰਾਜ ਨੀ ਗਾ, ਆਪਾਂ ਕਹਾਂਗੇ ਐਕਸੀਡੈਂਟ ਹੋ ਚੁੱਕਿਆ ਹੈ, ਹੌਲੀ ਜਾਓ, ਰੋਡ ਦੇ ਉੱਪਰ ਐਕਸੀਡੈਂਟ ਹੋ ਚੁੱਕਿਆ ਹੈ, ਵੀਕੁਲ ਇੰਚੀ ਦਿੰਦਾ ਤੀ, ਖਰਾਬ ਐਕਸੀਡੈਂਟ ਹੋਈਆਂ ਗੱਡੀਆਂ ਰੋਡ ਦੇ ਉੱਪਰ ਹੀ ਹੈ ਹਜੇ ਵੀ, ਹਜੇ ਹੀ ਆ ਉੱਥੇ ਗੱਡੀ ਆ, ਤਾਂ ਤੁਸੀਂ ਹੌਲੀ ਕਰ ਲਓ, ਤੇ ਬਸ ਵੀਕੁਲ ਇੰਚੀ ਦਿੰਦਾ ਤੀ ਸੁੱਲਾ ਸਤਰਾ ਦਾ ਮੁਦਰਾਰੇ ਲਾਵੇ ਲੋਚੀ ਦਾ, ਬਸ ਇੰਨੀ ਗੱਲ ਹੈ। ਕਿਸੇ ਵੀ ਰੋਡ ਉੱਪਰ ਆਟੋ ਸਤਰਾ ਦੇ ਵੀ ਮਿਲ ਸਕਦਾ ਹੈ, ਇਹ ਨੋਰਮਲ ਰੋਡ ਤੇ ਵੀ ਮਿਲ ਸਕਦਾ ਹੈ, ਤਾਂ ਗਰਾਜ ਦੀ ਤਾਂ ਕੋਈ ਗੱਲ ਨੀ, ਸਵਾਲ ਫਾਲਸੋ, ਇਹ ਫਾਲਸੋ ਹੋ ਗਿਆ। ਅੱਛਾ ਇਹੀ ਸਵਾਲ ਗਲਤ ਹੋਇਆ, ਕਿਉਂਕਿ ਕਈ ਵਾਰ ਆਪਾਂ ਵੀਕੁਲ ਇੰਚੀ ਦਿੰਦਾ ਤੀ ਇੱਥੋਂ ਪੜ੍ਹ ਲੈਂਦੇ ਹਾਂ, ਪਰ ਗਰਾਜ ਵੀ ਗਿਆ ਨਾ ਇੱਥੋਂ, ਹੈ ਨਾ, ਇੱਥੋਂ ਗਲਤ ਹੁੰਦਾ ਸਵਾਲ। ਚਲੋ ਦਸਵਾਂ ਸਵਾਲ, ਸੂ ਉਨਾ ਸਤਰਾਦਾ ਦੂਏ ਕਰੇ ਜਾਤੇ ਸੈਪਰੇਟ, ਇਹ ਦੋ ਕਰੇ ਜਾਤੇ ਹੈ, ਫੋਟੋ ਤੁਸੀਂ ਆਪ ਦੇਖੀ ਹੈ ਪਹਿਲਾਂ ਵੀ, ਕਿਹੜੀ ਆਹ ਫੋਟੋ ਹੈ, ਦੋ ਕਰੇ ਜਾਤੇ ਸੈਪਰੇਟ ਹੈ, ਤਾਂ ਇਹ ਤਾਂ ਰੋਡ ਆਟੋ ਸਤਰਾਦੇ ਵਰਗਾ ਹੀ ਹੈ, ਦੋ ਕੁਰਸੀ ਜਾਣ ਨੂੰ ਦੋ ਆਉਣ ਨੂੰ, ਆਪਾਂ ਏ ਚ ਰਹਿਣਾ ਨੋਰਮਲ, ਜੇ ਉਧਰ ਜਾ ਰਹੇ ਤਾਂ ਉਧਰਲੇ ਸੱਜੇ ਚ ਰਹਿਣਾ ਏ ਚ, ਇੱਧਰ ਜਾ ਰਿਹਾ ਤਾਂ ਇੱਧਰਲੇ ਏ ਚ ਰਹਿਣਾ, ਅੰਦਰ ਵਾਲਾ ਕੁਰਸੀ ਸਿਰਫ ਓਵਰਟੇਕ ਵਾਸਤੇ ਹੈ, ਓਵਰਟੇਕ ਚ ਇੱਦਾਂ ਦੇ ਰੋਡ ਚ ਕੋਈ ਪ੍ਰੋਬਲਮ ਨਹੀਂ ਹੁੰਦੀ, ਚਾਹੇ ਕੂਰਵ ਆ ਜਾਵੇ ਚਾਹੇ 200 ਆ ਜਾਵੇ, ਪ੍ਰੋਬਲਮ ਸਿਰਫ ਇਹ ਚ ਯੂ ਟਰਨ ਦੀ ਹੁੰਦੀ ਹੈ। ਸਵਾਲ ਕੀ ਹੈ ਜੀ, ਸੋ ਦੂਏ ਕਰੇ ਜਾਤੇ ਪਰ ਅਤੇ ਕੋਮਿਨ ਫਿਗੂਰਾ ਜਿੱਦਾਂ ਫੋਟੋ ਹੈ, ਵੀਕੋਲੀ ਕੇ ਪਰਕੋਰੋ ਨੂੰ ਉਹਨ 200, ਹੁਣ 200 ਆ ਗਈ ਮੰਨ ਲਓ, ਦੇਵੋ ਨੂੰ ਤੇਨੇ ਸੀ ਜ਼ਰੂਰੀ ਹੈ ਰਹਿਣਾ, ਵਿਚੀਨੋ ਅਲਮਾਰਜੀ ਨੇ ਸਿਨਿਸਤਰੋ ਦੇ ਅੱਲਾ ਕਰੇ ਜਾਤਾ, ਖੱਬੇ ਕਿਨਾਰੇ ਤੇ ਰਹਿਣਾ, ਨਹੀਂ 200 ਆ ਜਾਓ ਆਪਣੇ ਤੁਸੀਂ ਕੁਰਸੀ ਚੱਲੀ ਚੱਲੋ, ਕੋਈ ਚੱਕਰ ਨਹੀਂ, ਰਹਿਣਾ ਤਾਂ ਆਪਾਂ ਏ ਚ ਹੀ ਹੈ, ਬੀਚ ਤਾਂ ਓਵਰਟੇਕ ਕਰਨ ਵਾਸਤੇ ਜਾਂਦੇ ਹਾਂ, ਖੱਬੇ ਪਾਸੇ ਤਾਂ ਕਦੀ ਵੀ ਨਹੀਂ ਰਹਿਣਾ, ਸਿਰਫ ਖੱਬੇ ਪਾਸੇ ਕਦੋਂ ਮਾਰਜੀ ਨੇ ਸਿਨਿਸਤਰੋ ਹੁੰਦੇ ਜਦੋਂ ਅਸੀਂ ਖੱਬੇ ਪਾਸੇ ਮੁੜਨਾ, ਹਾਂ ਸੈਂਸੋ ਨੀ ਕੁਛ, ਖੱਬੇ ਪਾਸੇ ਮੁੜਨਾ ਹੋਵੇ ਉਦੋਂ ਹੀ ਸਿਨਿਸਤਰੋ ਰਹਿਣਾ, ਬਾਕੀ ਕਦੀ ਵੀ ਨਹੀਂ ਰਹਿਣਾ। ਤਾਂ ਇਹ ਸਵਾਲ ਗਲਤ ਹੋ ਗਿਆ ਦਸਵਾਂ, ਠੀਕ ਹੈ ਜੀ, ਗਲਤ ਹੈ। ਹੁਣ ਗਿਆਰਵਾਂ ਚੱਲਦੇ ਹਾਂ, ਲਾ ਫਿਰਮਾਤਾ ਐ ਵਿਅਤਾਤਾ, ਫਿਰਮਾਤਾ ਮਨਾ ਹੈ ਲੂੰਗੋ ਇਲ ਮਾਰਜ ਨੇ ਸਿਨਿਸਤਰੋ, ਖੱਬੇ ਪਾਸੇ ਕਿਨਾਰੇ ਤੇ ਉਹਨਾਂ ਕਰੇ ਜਾਤਾ ਸੈਂਸੋ ਨੀ ਕੋਦੀ ਚਿਰਕੁਲੇਸੀਓਨੇ,
ਫਰਮਾਤਾ ਕੀ ਹੁੰਦਾ? ਥੋੜੀ ਦੇਰ ਕਰ ਸਕਦੇ ਆ ਸੋਚਤਾ ਨਹੀਂ ਮੇਰੇ ਹਿਸਾਬ ਨਾਲ, ਥੋੜੀ ਦੇਰ ਦਾ ਰੁਕਣਾ ਮਨਾ ਹੈ ਰੋਡ ਦੇ ਖੱਬੇ ਕਿਨਾਰੇ, ਥੋੜੀ ਦੇਰ ਦਾ ਰੋਕਣਾ ਤਾਂ ਰੋਕ ਸਕਦੇ ਅਸੀਂ, ਚਾਹੇ ਵਧੀਆ ਕਿ ਸੱਜੇ ਕਿਨਾਰੇ ਰੋਕੋ ਖੱਬੇ ਕਿਨਾਰੇ ਵੀ ਰੋਕ ਸਕਦੇ ਆ, ਇੱਦਾਂ ਦੀ ਗੱਲ ਨੀ, ਪਰ ਉਹਦਾ ਸੈਂਸ ਕੋਈ ਅਸੀਂ ਸੋਚਤਾ ਵੀ ਕਰ ਸਕਦੇ ਖੱਬੇ ਪਾਸੇ, ਸੈਂਸ ਹੋਣੀ ਕੋਈ ਖੱਬੇ ਪਾਸੇ ਸੋਚਤਾ ਵੀ ਕਰ ਸਕਦੇ, ਬਸ਼ਰਤੇ ਕੀ ਦੋ ਗੱਲਾਂ ਨਾ ਕਿਹੜੀਆਂ ਦੋ, ਜਾਂ 3 ਮੀਟਰ ਆ ਜਾਂ 3 ਮੀਟਰ ਜਗ੍ਹਾ ਬਚ ਜਾਵੇ, ਜਾਂ ਉਹਨਾਂ ਫੀਲਾ ਦੀ ਵੀ ਕੋਲੀ ਵਾਸਤੇ ਜਗ੍ਹਾ ਛੱਡ ਦੋ, ਸੋਚਤਾ ਵੀ ਕਰ ਲਓ, ਫਿਰ ਮਾਥੇ ਤਾਂ ਕੋਈ ਚੱਕਰ ਹੀ ਨੀਗਾ, ਥੋੜੀ ਦੇਰ ਰੁਕਣਾ, ਜਦ ਸੋਚਤਾ ਕਰ ਲਾਂਗੇ ਤਾਂ ਫਿਰ ਮਾਥਾ ਅਲਾਊਡ ਹੀ ਹੈ, ਤੇ ਇਹ ਕਹਿੰਦਾ ਮਨਾ ਹੈ ਤਾਂ 11ਵਾਂ ਸਵਾਲ ਗਲਤ ਹੈ, ਨਹੀਂ ਮਨਾ ਨੀ ਹੈ, ਇਹੀ ਸਵਾਲ ਫਿਰ ਗਲਤ ਹੋਇਆ ਹੈ ਨਾ। ਦੂਸਰਾ ਸਵਾਲ ਇਹਦੇ ਵਿੱਚ ਤੁਸੀਂ ਦੇਖਿਓ ਇੱਕ ਸਵਾਲ, ਚਲੋ ਬਾਅਦ ਚ ਗੱਲ ਕਰਦੇ ਆ, ਦੋ ਸਵਾਲ ਗਲਤ ਹੋ ਗਏ 11 ਨੰਬਰ ਤੱਕ ਦੇਖ ਲਓ, ਹੁਣ ਇੱਕ ਰਹਿ ਗਿਆ ਹੈ ਨਾ, ਇੱਕ ਰਹਿ ਗਿਆ ਸਿਰਫ, ਕਿਸਮਤ ਵਾਲੇ ਪਾਸ ਹੋ ਗਏ ਭਾਜੀ, ਰੋਰੀਆਂ ਤਿੰਨਾਂ ਗਲਤਾਂ ਦੇ ਕੋਈ ਚੱਕਰ ਨਹੀਂ। ਨਹੀਂ ਨਹੀਂ ਦੇਖੋ ਜੀ, ਇਹ ਜ਼ਰੂਰੀ ਨਹੀਂ ਵੀ ਸ਼ੁਰੂਆਤ ਵਧੀਆ ਹੋਵੇ, ਇਹ ਪਤਾ ਨਹੀਂ ਕਿੱਥੋਂ ਜਾ ਕੇ ਕਹਾਣੀ ਸੁਧਰ ਵੀ ਜਾਣੀ, ਹੁਣ ਤਾਂ 11ਵੇਂ ਸਵਾਲ ਤੱਕ ਦੋ ਗਲਤ ਹੋ ਗਏ ਹਜੇ, ਹੁਣ ਜੇ ਪਤਾ ਲੱਗ ਜਾਵੇ ਤਾਂ ਬੰਦਾ ਹੁਣ ਹੀ ਟੈਨਸ਼ਨ ਲੈ ਜਾਊਗਾ ਵੀ ਮੇਰੇ ਤਾਂ ਦੋ ਗਲਤ ਹੋ ਗਏ, ਪਰ ਪੇਪਰ ਇੱਦਾਂ ਹੀ ਹੁੰਦਾ, ਐਂਡ ਚ ਰਿਜ਼ਲਟ ਪਤਾ ਲੱਗੇ। ਚਲੋ ਸਵਾਲ ਪੜ੍ਹਦੇ ਹਾਂ, ਲੇ ਪਰਸੋਨੇ ਕੇ ਸੋਫਰੋਨੋ ਦੀ ਪਰਟੀਕੁਲਾਰੇ ਮਲਤੀਏ ਚਰਤੀਫਿਕਾਤੇ ਨੋਨ ਸੋਨੋ ਤੈਨੂ ਤੇ ਆ ਗੰਚਾਰੇ ਚਿੰਤੂਰਾ ਦੀ ਸਿਬਰੇਸਾ। ਇਹ ਆਪਾਂ ਨੂੰ ਪਤਾ ਤਿੰਨ ਹੁੰਦੇ ਆ ਨਾ ਪਰਸੋਨੇ, ਜਿਨ੍ਹਾਂ ਨੂੰ ਸੋਫਰੋਨੋ ਜਿਨ੍ਹਾਂ ਨੂੰ ਲੱਗਿਆ ਹੋਇਆ ਖਾਸ ਬਿਮਾਰੀ, ਪਰ ਸਰਟੀਫਿਕੇਟ ਹੈਗਾ ਨੋਨ ਸੋਨੋ ਤੈਨੂ ਤੇ ਉਹਨਾਂ ਨੂੰ ਨਹੀਂ ਹੈ ਜ਼ਰੂਰੀ, ਫਿਰ ਦੋਨੇ ਨਿਸਤਾਦੋ ਦੀ ਗਰਾਵੀ ਦਾ ਅੰਸਾ ਵਾਲਾ, ਹਾਂ ਉਹ ਹੋ ਗਿਆ, ਇੱਕ ਇਸਤਰੂ ਤੋਰੀ ਦੀ ਵਿਧਾ, ਇਹ ਤਿੰਨਾਂ ਨੂੰ ਨੋਨ ਸੋਨੋ ਤੈਨੂ ਤੇ ਨਹੀਂ ਜ਼ਰੂਰੀ ਹੈ, ਬਾਕੀ ਡਾਕੀਆ ਫੋਲੀਆ ਰੋਜ਼ਾ ਸਭ ਨੂੰ ਜ਼ਰੂਰੀ ਹੈ, ਸਿਰਫ ਤਿੰਨਾਂ ਨੂੰ। ਤੇ 12ਵਾਂ ਸਵਾਲ ਠੀਕ ਹੈ, ਬਿਮਾਰੀ ਵਾਲੇ ਬੰਦੇ ਨੂੰ ਨਹੀਂ ਹੈ ਜ਼ਰੂਰੀ, ਤਾਂ ਇਹ ਠੀਕ ਹੈ, ਚਲੋ 12ਵੇਂ ਤੋਂ ਗੱਡੀ ਹੁਣ ਠੀਕ ਹੋਣ ਲੱਗ ਗਈ ਹੈ। 13ਵਾਂ ਸਵਾਲ, ਇਨ ਪ੍ਰੈਜੈਂਸਾ ਦੀ ਇਨ ਫਰੀਤੋ ਜ਼ਖਮੀ ਸਾਤੋ ਦੀ ਸ਼ੋਕ ਘਬਰਾ ਗਿਆ, ਉਹ ਬੀਪੀ ਲੋ ਹੋ ਗਿਆ, ਉਹ ਕੋਰੇ ਕੀ ਕਰੋ, ਦਾਰਲੀ ਪੀਕੋਲੀ ਸ਼ਕਿਆਫੀ ਛੋਟੇ ਛੋਟੇ ਥੱਪੜ ਮਾਰੋ, ਸੂ ਗੁਆਂਛੇ ਗੱਲਾਂ ਤੇ ਗੰਬੇ ਤੇ ਲੱਤਾਂ ਤੇ, ਫਿਰ ਰੀਤੀ ਬਾਰੇ ਲਾ ਸਿਰਕੂਲੇਸ਼ਨ ਦੀ ਸੰਗ ਵੀ ਕਿ ਖੂਨ ਦਾ ਸਰਕੂਲੇਸ਼ਨ ਚੱਲ ਪਵੇ, ਇਹ ਤਾਂ ਗਲਤ ਹੈ, ਸਤਾਤੋ ਦੀ ਸ਼ੋਕ ਹੈ ਤਾਂ ਕਰਨਾ ਕੀ ਹੈ, ਉਹ ਕੋਰੇ ਕਰਨਾ ਕੀ, ਆਪਾਂ ਕਹਿੰਦੇ ਉਹਦੇ ਗੰਬੇ ਸੋਲੇ ਵਾਤੇ ਕਰਕੇ, ਉਹਨੂੰ ਠੰਡ ਲੱਗੂਗੀ ਤਾਂ ਉਹਨੂੰ ਕੁਪੈਰ ਤੋਂ ਕਰ ਦੋ, ਗੰਬੇ ਸੋਲੇ ਵਾਤੇ ਕਰ ਦੋ, ਬਸ ਇਹੀ ਆ, ਹੋਰ ਤਾਂ ਕੁਛ ਨੀ ਗਾ, ਇਹੀ ਦੋ ਆਪਾਂ ਕੰਮ ਕਰ ਸਕਦੇ ਹਾਂ। ਬਾਕੀ ਪਛਾਣ ਕਿੱਦਾਂ ਹੁੰਦਾ, ਪਹਿਲਾਂ ਤਾਂ ਆਉਂਦਾ ਮੈਨੀਫੈਸਟ, ਤਾਂ ਕਿੱਦਾਂ ਪਤਾ ਲੱਗੂਗਾ ਸਾਨੂੰ ਕਿ ਬੀਪੀ ਲੋ ਹੋ ਗਿਆ ਉਹਦਾ, ਤਾਂ ਆਪਾਂ ਕਹਾਂਗੇ ਪੀਲੀ ਪੀਲੀ ਸਕਿਨ ਹੋ ਜਾਂਦੀ, ਪੇਲੇ ਭਲੀ ਦਾ ਪਰੋਲੇ ਸੈਂਸਾ ਸੈਂਸੋ ਬੋਲੂਗਾ ਹਨਾ, ਉਦਾਂ ਤੇ ਇਹ ਚੀਜ਼ਾਂ ਹੈਗਾ ਪਛਾਣ ਹੋਊਗਾ, ਤੇ ਬਸ ਇੱਕ ਹੋਰ ਸੀਗਾ, ਕਿਉਂ ਹੋ ਸਕਦਾ ਕਾਊਜ਼ਾ ਤੋਂ ਕਿੱਦਾਂ ਹੋਊਗਾ, ਕਿਸ ਤਰ੍ਹਾਂ ਦਾ, ਹਾਂ ਮੈਂ ਦੱਸਦਾ ਨਾ, ਤਿੰਨ ਤਰ੍ਹਾਂ ਦੀ ਗੱਲਾਂ ਹੈ, ਜਾਂ ਤਾਂ ਇੱਕ ਮਿੰਟ ਸੁਣਾ ਨਾ, ਮੈਨੀਫੈਸਟਾ ਕਿੱਦਾਂ ਹੋਊਗਾ, ਉਹਦੇ ਕਾਊਜ਼ਾਤੋ ਕੀ ਹੈ, ਉਹਦੀ ਵਜ੍ਹਾ ਕੀ ਹੈ, ਫਿਰ ਕਰਨਾ ਕੀ ਹੈ, ਕਰਨਾ ਤਾਂ ਆਪਾਂ ਦੋ ਹੀ ਹੈ, ਗੰਬੇ ਸੋਲੇ ਬਾਤੇ ਤੇ ਉਹਨੂੰ ਕੁਪੈਰ ਤੋਂ ਕਰਨਾ, ਇਹ ਤਾਂ ਕਰਨਾ ਕੀ ਹੈ, ਪਛਾਣ ਕਿੱਦਾਂ ਹੋਊਗਾ, ਉਹਦੇ ਮੈਨੀਫੈਸਟਾ ਵਰਡ ਆਊਗਾ, ਮੈਨੀਫੈਸਟਾ ਕਿੱਦਾਂ ਹੋਊਗਾ, ਪੇਲੇ ਪਲੀਦਾ ਪਲੋਰੇ ਪਰੋਲੇ ਸੈਂਸਾ ਸੈਂਸੋ ਤੇ ਸੁਦੋਰੇ ਫਰੇਦੋ ਠੰਡਾ ਪਸੀਨਾ ਆ ਗਿਆ, ਇਹ ਪਛਾਣ ਹੋ ਗਿਆ, ਫਿਰ ਵਜ੍ਹਾ ਕੀ ਸੀ, ਵਜ੍ਹਾ ਕਾਊਜ਼ਾ ਤੋਂ, ਵਜ੍ਹਾ ਕੀ ਸੀ, ਕਾਰਨ ਕੀ ਸੀ, ਤਾਂ ਆਪਾਂ ਕਹਾਂਗੇ ਫੋਰਤੇ ਦਲੋਰੇ ਫੋਰਤੇ ਇਮੋਸੀਓਨੀ ਭਾਵਨਾਵਾਂ, ਜੋ ਹੀ ਆ ਜ਼ਿਆਦਾ ਖੁਸ਼ੀ ਵੀ, ਜ਼ਿਆਦਾ ਦਰਦ, ਜ਼ਿਆਦਾ ਕੁਛ ਵੀ, ਜ਼ਿਆਦਾ ਖੂਨ ਬਹਿ ਗਿਆ, ਇਹਨਾਂ ਦੇ ਕਾਰਨ ਹੋ ਸਕਦਾ ਕਾਊਜ਼ਾ ਤੋਂ, ਵਜ੍ਹਾ ਵੀ ਹੈ, ਤਿੰਨ ਤਰ੍ਹਾਂ ਦੇ ਸਵਾਲ ਚ ਆਉਂਦੇ, ਤਾਂ ਇਹ ਗੱਲ ਹੈ ਨੀ ਵੀ ਆਹ ਕਰੋ, ਇਹ ਗਲਤ ਹੈ। ਚਲੋ ਜੀ 13ਵਾਂ ਸਵਾਲ ਹੋ ਗਿਆ, ਇਹ ਵੀ ਠੀਕ ਹੈ। 14 ਮਾਈਲ, ਕੋਂਦੂ ਸ਼ਾਂਤੀ ਦਿਨ ਵੀ ਕੋਲੋ ਦੇਵੇ ਚਿਰਕਾਰੇ, ਕੋਸ਼ਿਸ਼ ਕਰੇ ਪ੍ਰੇ ਵਧੇਰੇ, ਪਹਿਲਾਂ ਹੀ ਦੇਖ ਲੈਣਾ ਕੰਪੋਰਤਾ ਮੈਨ ਤੋਂ ਦਿੱਲੀ ਅਲਤਰੀ ਤੈਂਤੀ ਬਾਕੀਆਂ ਦਾ ਬਿਹਾਰ। ਬਿਲਕੁਲ ਸਹੀ ਹੈ, ਡਰਾਈਵਰ ਨੂੰ ਹਮੇਸ਼ਾ ਹੀ ਦੇਖਣਾ ਚਾਹੀਦਾ ਬਾਕੀਆਂ ਦੇ ਬਿਹਾਰ ਕੀ ਹੈ, ਕਾਨੂੰਨ ਤਾਂ ਹੈ ਹੀ ਪਰ ਬਾਕੀ ਉਦੋਂ ਪਾਲਣਾ ਕਰ ਵੀ ਰਹੇ ਕਿ ਨਹੀਂ, ਜਿਦਾਂ ਰੋਤਾ ਤੋਰੀ ਚ ਬਣਨਾ ਤਾਂ ਦੇਖਣਾ ਬਾਕੀ ਕੌਣ ਕਿੱਧਰ ਨੂੰ ਜਾ ਰਿਹਾ ਕੀ ਕਰ ਰਿਹਾ ਹੈ, ਬਿਲਕੁਲ ਬਾਕੀਆਂ ਦਾ ਬਿਹਾਰ ਹਮੇਸ਼ਾ ਦੇਖਣਾ ਆਪਾਂ, ਤਾਂ ਇਹ ਸਵਾਲ ਹਮੇਸ਼ਾ ਸਹੀ ਰਹਿਣਾ। 14ਵਾਂ ਸਵਾਲ ਵੀ ਠੀਕ ਹੈ। 15ਵਾਂ ਸਵਾਲ, ਇਲ ਸਿਨਿਆਲੇ ਰਫੀਕਾ ਦਾ ਸਿਨਿਆਲੇ ਹੈ, ਓਬਲੀਗੋ ਦਾ ਹੈ ਨਾ, ਅੱਗੇ ਜਾ ਕੇ ਖੱਬੇ ਮੁੜਨਾ, ਓਬਲੀਗੋ ਦਾ ਸਾਈਨ, ਇਲ ਸਿਨਿਆਲੇ ਪ੍ਰਨੂੰ ਛਕੇ ਨੋਨ ਐ ਕੋਨਸੈਂਟੀਤੋ, ਨਹੀਂ ਅਲਾਊਡ ਸਵਲਤਾਰੇ ਆ ਦੈਸਤਰਾ, ਨਹੀਂ ਅਲਾਊਡ ਸੱਜੇ ਪਾਸੇ, ਬਿਲਕੁਲ ਨਹੀਂ ਅਲਾਊਡ ਸੱਜੇ, ਨਹੀਂ ਅਲਾਊਡ ਸਿੱਧਾ, ਜ਼ਰੂਰੀ ਹੈ ਖੱਬੇ ਪਾਸੇ, ਸੈਂਸੋਨਿਕੋ ਦੀ ਕੋਈ ਗੱਲ ਨਹੀਂ ਹੈ, ਇੰਨੀ ਗੱਲ ਹੈ, ਅੱਗੇ ਜਾ ਕੇ ਚਲਾ, ਸੂਬੀ ਤੋਂ ਨਹੀਂ ਮੁੜਨਾ, ਸੂਬੀ ਤੋਂ ਨਹੀਂ,
पोको अवंती थोड़ा जा अगे जाके एस तो थोड़ा अगे जाके केड़ा साइन मिलूगा बिल्कुल खब्बे पासे तीरला मिलूगा ए परे वीजो है ए पहला वार्निंग है सूबी तो नहीं मुड़ना था पंद्रवा सवाल भी नहीं अलाउड मुड़ना सज्जे पासे ठीक है ये भी सवाल ठीक है चलो सोलवा सवाल इल सेमाफ्रो इन फिगुरा इंडिका की करता है पोसिबली स्कांबी दी बिनारी त्रामवियारी हां पता लगी जाता ना आ साइन है को बिनारी बदल रहे हैं नहीं ये सानू पता ये तो है ट्रांसपोर्ट तो पब्लिक हो जड़ा हुंदा है उना वास्ते ये साइन है ट्राम या जड़ियां बसा हो गई चलदी उना वास्ते साइन है उपरला बारह बैंका जगदा हो सकता है थल्ले वाला बारह बैंका जड़ा वर्तिकाले वो भी जगदा हो सकता है ट्रैंगल दे दो सवाल है वो गलत ही है वो कहिंदा मोटरसाइकलां वास्ते है या कम चलदा नहीं ट्रैंगल दे दो सवाल गलत है ये जगदा हो सकता है इहदे जगदे च रुकना है ये जगदा है तां जाना है क्योंकि उपर लाल हुंदा है तां रुकना हुंदा है थल्ले तो इन्ने क सवाल है जी आपां नूं कित्थे ज्यादा मिलदा है ये शहरां विच जिथे ट्राम वगैरा चलदियां ट्राम वगैरा उहनां वास्ते ट्राम वास्ते ही मेन ਬਾਕੀ ਜਿਹੜੀਆਂ ਬਿਜਲੀ ਵਾਲੀ ਬੱਸ ਹੋ ਗਈ ਫਿਲੋ ਬੱਸ ਉਹ ਵੀ ਰੁਕਦੀਆਂ ਨਾਰਮਲ ਗੱਡੀਆਂ ਨਹੀਂ ਰੁਕਦੀਆਂ ਜਿਹੜੀਆਂ ਪ੍ਰਾਈਵੇਟ ਕਾਰਾਂ ਕੂਰਾਂ ਜਾਂ ਮੋਟਰਸਾਈਕਲਾਂ ਵਾਸਤੇ ਸਾਈਨ ਹੈ ਹੀ ਨਹੀਂਗਾ ਸਾਈਨ ਨਹੀਂ ਇਹ ਸਮਾਫਰੋ ਹੈ ਫਿਰ ਵੀਕੋਲੀ ਟਰਾਂਸਪੋਰਟ ਤੋਂ ਪਬਲਿਕ ਹੋ ਹਾਂਜੀ ਤੇ 16ਵਾਂ ਸਵਾਲ ਟ੍ਰਾਮ ਦਾ ਬਿਨਾਰੀ ਬਦਲਦਾ ਪਿਆ ਤਾਂ ਸਵਾਲ ਗਲਤ ਹੋ ਗਿਆ 16ਵਾਂ ਸਵਾਲ ਲਾ ਵੈਲੋਚੀਤਾ ਦੇਵੇ ਐਸਰੇ ਪਰਟੀਕੁਲਰਮੈਂਟੇ ਮੋਦਰਾਤਾ ਖਾਸ ਤੌਰ ਤੇ ਹੌਲੀ ਕਰ ਲਓ ਇਨ ਪ੍ਰੋਸੀਮਿਤਾ ਦੀ ਉਨ ਇਨਕਰੋਚੋ ਚੁਰਾਹੇ ਦੇ ਨੇੜੇ ਬਿਲਕੁਲ ਚੁਰਾਹੇ ਦੇ ਨੇੜੇ ਕੋਈ ਵੀ ਖਤਰਾ ਲੱਗਦਾ ਹੌਲੀ ਕਰ ਲੋ ਅੱਖਾਂ 'ਚ ਲਾਈਟ ਪੈ ਗਈ ਸਾਜੋਲੀ ਵੈਲੋ ਆ ਗਈ ਕੂਰਵਾ 200 ਜਾ ਰਹੇ ਹੈਗੇ ਆ ਰਾਤ ਨੂੰ ਹੌਲੀ ਕਰ ਲੋ ਤੇ ਲਗੋ ਹੌਲੀ ਕਰਨ ਦੀ ਮੀਂਹ ਪੈਂਦਾ ਮੌਸਮ ਤਾਂ ਹੌਲੀ ਕਰ ਲੋ ਤੇ ਇਹ ਸਵਾਲ 17ਵਾਂ ਵੀ ਠੀਕ ਹੈ ਫੇਰ ਹੁਣ ਇੱਕ ਸਵਾਲ ਰਹਿੰਦਾ ਹੈ ਨਾ ਚਲੋ 18ਵਾਂ ਇਲ ਕੰਡੀਸ਼ਨ ਤੇ ਕਿੰਦੇ ਫਰਮਾਰਸੀ ਸੁਲ ਮਾਰਜਨੇ ਦੈਸਤਰੋ ਜਿਹਦਾ ਇਰਾਦਾ ਹੈ ਰੁਕਣਾ ਜਿਹਦਾ ਰੁਕਣ ਦਾ ਇਰਾਦਾ ਸੱਜੇ ਪਾਸੇ ਕਿ ਸਵਾਰੀ ਲਾਣੀ ਜਾਂ ਚੜਾਣੀ ਹੈ ਉਹ ਵਿਤਾਰੇ ਬਚ ਸਕਦਾ ਹੈ ਦੀ ਸਿਨੇਲਾਰੀ ਸ਼ੋਅ ਕਰਨ ਤੋਂ ਸੂਹਾ ਇੰਟੈਂਸ਼ਨ ਨੇ ਆਪਣਾ ਇਰਾਦਾ ਦੀ ਫਿਤਵਾਰੇ ਤਾਲੇ ਮਨੋਬਰਾ ਕਰਨ ਦਾ ਇਹ ਹਰਕਤ ਸੇਲ ਟ੍ਰੈਫਿਕ ਓ ਐਸਕਾਰਸੋ ਜੇ ਟ੍ਰੈਫਿਕ ਹੈ ਘੱਟ ਇੱਕ ਆਪਾਂ ਗੱਲ ਪੜ੍ਹੀ ਹੋਈ ਹੈ ਜੇ ਟ੍ਰੈਫਿਕ ਹੈ ਘੱਟ ਜੇ ਰੋਡ ਹੈ ਖਾਲੀ ਜੇ ਇੱਦਾਂ ਹੈ ਤਾਂ ਇਹ ਸਭ ਗਲਤ ਹੈ ਜੇ ਰੋਡ ਖਾਲੀ ਹੈ ਤਾਂ ਕੀ ਕਹੂਗਾ ਇਹੀ ਕਹਿਣਾ ਜੇ ਰੋਡ ਖਾਲੀ ਹੈ ਤਾਂ ਫਿਰ ਆਪਾਂ ਕਹਿ ਦਈਏ ਜੇ ਕੋਈ ਵੀ ਨਹੀਂ ਬਾਹਰ ਪੁਲਿਸ ਵਾਲਾ ਹੈ ਨਹੀਂ ਤਾਂ ਮਾਸਕ ਨਾ ਲਾਓ ਜੇ ਪੁਲਿਸ ਵਾਲਾ ਨਹੀਂ ਹੈ ਤਾਂ ਬੈਲਟ ਨਾ ਲਾਓ ਜੇ ਰੋਡ ਹੈ ਖਾਲੀ ਤਾਂ ਨਾ ਕਰੋ ਸਾਰੇ ਸਵਾਲ ਗਲਤ ਹੈ ਜੇ ਇਸਤਰਾਦਾ ਹੈ ਲਿਬਰਾ ਲਾਸਟ ਕਹਿ ਦੇਵੇ ਗਲਤ ਹੈ ਸਾਰੇ ਸਵਾਲ ਪਹਿਲੀ ਗਲਤ ਇਸ ਤੋਂ ਗਲਤ ਹੈ ਦੂਸਰਾ ਪੋ ਅਵਿਤਾਰੇ ਦੀ ਸਿਨੇਲਾਰੇ ਬਚ ਸਕਦਾ ਸ਼ੋਅ ਕਰਨ ਤੋਂ ਆਪਣਾ ਇਰਾਦਾ ਨਹੀਂ ਨਹੀਂ ਸ਼ੋਅ ਤਾਂ ਕਰਨਾ ਹੀ ਪੈਣਾ ਚਾਹੇ ਤੁਸੀਂ ਰੋਡ ਤੇ ਇਕੱਲੇ ਹੀ ਜਾ ਰਹੇ ਹੋ ਇੰਡੀਕੇਟਰ ਤੁਹਾਨੂੰ ਦੇਣਾ ਹੀ ਪੈਣਾ ਇਹ ਕਹਿੰਦਾ ਪੋ ਅਵਿਤਾਰੇ ਦੀ ਸਿਨੇਲਾਰੇ ਬਚ ਸਕਦੇ ਹੋ ਸ਼ੋਅ ਕਰਨ ਤੋਂ ਨਹੀਂ 18ਵਾਂ ਸਵਾਲ ਗਲਤ ਠੀਕ ਹੈ ਜੀ ਸਮਝ ਗਏ ਨਾ ਗੱਲ ਹਾਂਜੀ ਹਾਂਜੀ ਭਾਜੀ ਬਚ ਸਕਦਾ ਸ਼ੋਅ ਕਰਨ ਤੋਂ ਕਦੀ ਨਹੀਂ ਬਚ ਸਕਦਾ ਤੁਹਾਨੂੰ ਸ਼ੋਅ ਕਰਨਾ ਹੀ ਪਊਗਾ ਹਰ ਇੱਕ ਹਰਕਤ ਸ਼ੋਅ ਕਰਨੀ ਪਊਗੀ ਪਰ ਇੱਥੇ ਕੀ ਹੋਇਆ ਇਹ ਸਵਾਲ ਛੁੱਟ ਗਿਆ ਹੋਇਆ ਸਵਾਲ ਤਾਂ ਫਾਲਸ ਹੀ ਹੈ ਪਰ ਇਹ ਕਲਿੱਕ ਹੀ ਨਹੀਂ ਕੀਤਾ ਹੋਇਆ ਤਾਂ ਹੁਣ ਇਸ ਟਾਈਮ 3 ਗਲਤੀਆਂ ਪੂਰੀਆਂ ਹੋ ਗਈਆਂ ਠੀਕ ਹੈ ਨਾ ਤਾਂ ਇਹ ਗੱਲ ਦਾ ਧਿਆਨ ਰੱਖਿਓ ਕਦੀ ਵੀ ਕਲਿੱਕ ਕਰੋ ਉੱਥੇ ਕੰਪਿਊਟਰ 'ਚ ਕਈ ਵਾਰ ਇਦਾਂ ਦੇ ਹੁੰਦੇ ਆ ਕੋਸ਼ਿਸ਼ ਕਰਿਆ ਕਰੋ ਜਿੱਦਾਂ ਕੋਡੀਸ਼ੇ ਫਿਸਕਾਲੇ ਹੁੰਦਾ ਕਾਰਡ ਜਾਂ ਕੋਈ ਵੀ ਉਹਦੇ ਨਾਲ ਟੱਚ ਕਰਕੇ ਦੇਖੋ ਕਈ ਵਾਰ ਉਂਗਲੀ ਨਾਲ ਟੱਚ ਨਹੀਂ ਕਰਦਾ ਜਾਂ ਉਂਗਲੀ ਦਾ ਮੋਰਲਾ ਪਾਸਾ ਨਾ ਉਹ ਟੱਚ ਕਰੋ ਕਈ ਵਾਰ ਉਹ ਟੱਚ ਇਦਾਂ ਦੇ ਹੁੰਦੇ ਆ ਬਾਕੀ ਡਿਪੈਂਡ ਕਰਦਾ ਕਿਹੜੇ ਏਰੀਏ 'ਚ ਕਿੱਦਾਂ ਹੈ ਕਈ ਵਾਰ ਰਹਿ ਗਿਆ ਦੇਖ ਲਓ ਸਵਾਲ ਇਹ ਤੇ ਮਤਲਬ ਆ ਕੋਈ ਐਡਾ ਹੈ ਵੀ ਨਹੀਂ ਤਾਂ 3 ਗਲਤੀਆਂ ਇਸ ਟਾਈਮ ਹੋ ਚੁੱਕੀਆਂ ਕਿਹੜੇ ਸਵਾਲ ਤੱਕ 18ਵੇਂ ਸਵਾਲ ਤੱਕ ਠੀਕ ਹੈ ਜੀ ਕਿਉਂਕਿ ਗਲਤੀ 'ਚ ਗਿਣਿਆ ਜਾਣਾ ਰਹਿ ਗਿਆ ਹੁਣ 19ਵਾਂ ਸਵਾਲ ਦੇਖਦੇ ਹਾਂ ਸੋਨੋ ਅਮੇਸੀ ਆ ਚਿਰਕੋਲਾਰੇ ਅਲਾਊਡ ਹੈ ਚਿਰਕੋਲਾਰੇ ਆਟੋ ਸਤਰਾ ਦੇ ਉੱਪਰ ਤੇ ਸਤਰਾ ਦੇ ਅਕਸਰ ਵਾਨੇ ਪ੍ਰਿੰਸੀਪਾਲੇ ਤੇ ਕੀ ਅਲਾਊਡ ਹੈ ਵੀਕੋਲੀ ਨੋਨ ਮੁਨੀਤੀ ਦੀ ਪਨਮਾਤਸ਼ੀ ਵੀਕੋਲੀ ਨਹੀਂ ਲੱਗੇ ਹੈ ਟਾਇਰ ਸੇ ਅਸੀਂ ਕੁਰਾਤੀ ਜੇ ਬੀਮਾ ਹੋਇਆ ਇਹਨਾਂ ਰੋਡਾਂ ਉੱਪਰ ਬਿਨਾਂ ਟਾਇਰ ਵਾਲੀ ਮਤਲਬ ਚੈਨ ਵਾਲੇ ਜਾ ਸਕਦੇ ਆ ਜੇ ਬੀਮਾ ਹੋਇਆ ਨਹੀਂ ਚੈਨ ਵਾਲੇ ਨਹੀਂ ਜਾ ਸਕਦੇ ਉਹ ਤਾਂ ਮਨਾ ਹੀ ਉਹਨਾਂ ਦੀ ਸਪੀਡ ਹੀ ਬਹੁਤ ਘੱਟ ਹੁੰਦੀ 15 ਹੁੰਦੀ ਹੈ ਤੇ ਆਪਾਂ ਥੋੜੇ ਦਿਨ ਪਹਿਲਾਂ ਹੀ ਇਹ ਸਵਾਲ ਕੀਤਾ ਸੀ ਸ਼ਾਇਦ ਹੈ ਨਾ ਤੁਹਾਨੂੰ ਯਾਦ ਆ ਗਿਆ ਤੇ ਇਹ ਸਵਾਲ ਗਲਤ ਹੈ 19ਵਾਂ ਤੇ ਸਵਾਲ ਗਲਤ ਹੈ ਚਲੋ 20ਵਾਂ ਸਵਾਲ ਦੇਖਦੇ ਹਾਂ ਹੁਣ ਦੇਖੋ ਜੀ ਇਸ ਤੋਂ ਬਾਅਦ ਇੱਕ ਗਲਤੀ ਵੀ ਹੋ ਜਾਂਦੀ ਤਾਂ 4 ਗਲਤੀਆਂ ਹੋ ਜੂਗੀਆਂ ਹਜੇ ਤੱਕ 3 ਹੈ ਨਾ ਸੇ ਪਰ ਦੂਏ ਆਨੀ
ਜੇ 2 ਸਾਲ ਵਾਸਤੇ ਨੋਨ ਕੋਮੈਤੇ ਨਹੀਂ ਕਰਦੇ ਹੈ ਇਨਫਰੈਕਸ਼ਨੀ ਉਲੰਘਣਾ ਤੋੜ ਫੋੜ ਕੇ ਕੰਪਰਤਾਨੋ ਪੈਰ ਦੀ ਤਤੀ ਪੁੰਤੀ ਜਿਹਦੇ ਨਾਲ ਹੁੰਦੀਆਂ ਹੈ ਪੁੰਤੀਆਂ ਪੈਰ ਦੇ ਕੱਟ ਹੁੰਦੀਆਂ ਕੋਈ ਵੀ ਏਦਾਂ ਦਾ ਨੁਕਸਾਨ ਨਹੀਂ ਕੀਤਾ ਕਿ ਪੁੰਤੀਆਂ ਕੱਟ ਹੋਣ ਮਤਲਬ ਸੇਫ ਚਲਾਈ 2 ਸਾਲ ਕੌਂਦੂ ਸ਼ੈਂਦੇ ਕੇ ਆਬੀਆ ਮੇਨੋ ਦੀ ਬੇਨਤੀ ਪੁੰਤੀ ਡਰਾਈਵਰ ਜਿਹਦੇ ਕੋਲ ਹੈਗੀਆਂ ਘੱਟ ਬੇਨਤੀ ਪੁੰਤੀ ਤੋਂ ਰੀ ਐਂਤਰਾ ਇਨ ਪੋਜੈਸੋ ਉਹਦੇ ਕੋਲ ਪੋਜੈਸ਼ਨ ਚ ਆ ਜਾਂਦੀਆਂ ਫੇਰ ਆ ਜਾਂਦੀਆਂ ਤੁਤੀ ਬੇਨਤੀ ਪੁੰਤੀ ਪੂਰੀਆਂ ਬੇਨਤੀ ਪੁੰਤੀ ਹੋ ਜਾਂਦੀਆਂ ਕਿਉਂ ਜੇ ਆਪਾਂ 2 ਸਾਲ ਨਹੀਂ ਕਰਦੇ ਤਾਂ ਤੁਹਾਡੀਆਂ ਪੂਰੀਆਂ 20 ਫਿਰ ਕਰ ਦੂਗੇ ਜੇ ਤੁਹਾਡੀਆਂ ਘੱਟ ਹੈ 20 ਤੋਂ ਘੱਟ ਹੈ ਗੱਲ ਸਹੀ ਹੈ ਮੰਨ ਲਓ ਤੁਹਾਡੀਆਂ ਘੱਟਦੇ ਘੱਟਦੀਆਂ ਮੰਨ ਲਓ 5 ਰਹਿ ਗਈਆਂ 10 ਰਹਿ ਗਈਆਂ ਜਿੰਨੀਆਂ ਵੀ 20 ਤੋਂ ਘੱਟ ਹੈ ਨਾ 2 ਸਾਲ ਤੁਸੀਂ ਆਪਣਾ ਬਚਾ ਰੱਖੋ ਤੁਹਾਡੀਆਂ ਪੂਰੀਆਂ 20 ਉਹਨਾਂ ਨਾਲ ਕਰ ਦੇਣੀ ਇੱਕ ਤਾਂ ਇਹ ਤਰੀਕਾ ਹੈ ਕਿ 2 ਸਾਲ ਬਚੋ ਕਿਉਂਕਿ 0 ਹੋ ਗਈਆਂ ਤਾਂ ਸਾਨੂੰ ਰਿਵੀਜ਼ਨ ਚ ਬੁਲਾ ਲੈਣਾ ਉਹਨਾਂ ਨੇ ਪਰ ਜਾਂ ਇੱਕ ਹੋਰ ਤਰੀਕਾ ਹੈ ਓਪੋਜ਼ਿਟ ਕੋਰਸੋ ਸਪੈਸ਼ਲ ਕੋਰਸ ਹੈ ਜਿਹੜਾ ਉਦਾਂ ਹੈਗਾ ਕਿਉਂਕਿ 20 ਪੁੰਤੀਆਂ ਹੁੰਦੀਆਂ ਕੱਟ ਹੋ ਜਾਂਦੀਆਂ ਤੁਸੀਂ ਓਵਰ ਸਪੀਡ ਸੀ ਉਹਨਾਂ ਨੇ 3 ਕੱਟ ਲਈਆਂ ਫਿਰ ਕਦੀ ਕਦੇ ਫਿਰ ਮੰਨ ਲਓ 2 ਕੱਟ ਹੋ ਗਈਆਂ ਕਿੰਨੀਆਂ ਵੀ 15 ਰਹਿ ਗਈਆਂ ਮੰਨ ਲਓ ਜਿਹਦੀਆਂ ਵੀ ਮੇਨੋ ਦੀ ਬੇਨਤੀ ਪੁੰਤੀ ਹੈ ਜਿਨ੍ਹਾਂ ਦੀ 20 ਤੋਂ ਘੱਟ ਹੈ ਉਹ 2 ਸਾਲ ਬਚਾ ਰੱਖੋ ਪੂਰੀਆਂ ਤੁਹਾਡੀਆਂ 20 ਕਰ ਦੇਣੀਆਂ ਉਹਨਾਂ ਨੇ ਬਸ ਠੀਕ ਹੈ ਜੀ ਆਟੋਮੈਟਿਕ ਹੀ ਹੋ ਜਾਂਦਾ ਨਾ ਉਹ ਕੋ ਪ੍ਰੋਗਰਾਮ ਕੰਪਿਊਟਰ ਦੇ ਬਣੇ ਹੁੰਦੇ ਆ ਵੀ 2 ਸਾਲ ਦੀ ਕੋਈ ਪੁੰਤੀ ਨਹੀਂ ਕੱਟ ਹੋਈ ਚਲੋ ਫਿਰ ਪੂਰੀਆਂ 20 ਤਾਂ ਇੱਦਾਂ ਕਰਕੇ ਵੀ ਬਚਾ 2 ਸਾਲ ਬਚਾ ਰੱਖੋ ਜਾਂ ਫਿਰ ਓਪੋਜ਼ਿਟ ਕੋਰਸ ਹੈ ਸਪੈਸ਼ਲ ਕੋਰਸ ਹੈ ਤੁਸੀਂ ਆਟੋ ਸਕੂਲਾਂ ਜਾ ਕੇ ਉਹ ਕੋਰਸ ਕਰੋ ਫੀਸ ਭਰੋ ਤੇ ਤੁਹਾਡੀ ਉਹਨਾਂ ਨੇ 6 ਪੁੰਤੀਆਂ ਤੁਹਾਨੂੰ ਦੇ ਦੇਣੀਆਂ ਠੀਕ ਹੈ ਨਾ ਜੇ ਤੁਹਾਡੀਆਂ 10 ਰਹਿ ਗਈਆਂ ਸੀ ਮੰਨ ਲਓ ਕੱਟ ਕੇ ਤੁਸੀਂ ਕਹਿੰਦੇ ਨਹੀਂ ਮੈਂ ਕਵਰ ਕਰਨੀ ਆ ਰੀਕੂਪੇਰੋ ਕਰਨਾ ਤਾਂ 10 ਤੋਂ ਬਾਅਦ 6 16 ਹੋ ਗਈਆਂ ਫਿਰ ਤੁਸੀਂ ਕਹੋਗੇ ਨਹੀਂ ਮੈਂ ਫਿਰ ਹੋਰ ਕੋਰਸ ਕਰਕੇ ਮੈਂ ਤਾਂ ਪੂਰੀਆਂ ਕਰਨੀਆਂ ਫਿਰ ਤੁਸੀਂ ਕੋਰਸ ਕਰੋ 16 ਤੇ ਫਿਰ 6 ਤੁਹਾਨੂੰ ਫਿਰ ਮਿਲ ਗਈਆਂ ਫਿਰ 22 ਨਹੀਂ ਹੋਣੀਆਂ ਪਰ ਉਹਨਾਂ ਨੇ 20 ਕਰ ਦੇਣੀਆਂ ਤਾਂ ਤੁਸੀਂ ਓਪੋਜ਼ਿਟ ਤੋਂ ਕਰਕੇ 6 ਲੈ ਕੇ ਆਪਣੀਆਂ 20 ਤੱਕ ਪਹੁੰਚ ਸਕਦੇ ਹਾਂ ਹਾਂ ਜਾਂ ਫਿਰ ਦੂਸਰਾ ਤਰੀਕਾ ਹੈ 2 ਸਾਲ ਤੱਕ ਕੋਈ ਨੁਕਸਾਨ ਨਾ ਕਰੋ ਜਿਹਦੀਆਂ ਵੀ ਜਿੰਨੀਆਂ ਵੀ ਘੱਟ ਹੈ ਚਾਹੇ ਕਿਸੇ ਦੀ 1 ਹੈ ਇੱਕ ਦੀਆਂ 5 ਹੈ ਇੱਕ ਦੀਆਂ 12 ਹੈ ਸਾਰਿਆਂ ਦੀਆਂ 20 ਕਰ ਦੇਣੀਆਂ ਕਿ ਜਿਹਦੀ ਵੀ 20 ਤੋਂ ਘੱਟ ਹੈ ਸਾਰਿਆਂ ਦੀ 20 ਕਰ ਦੇਣੀਆਂ ਇਹ ਗੱਲ ਠੀਕ ਹੈ 20ਵਾਂ ਸਵਾਲ 21ਵਾਂ ਸਵਾਲ ਫੋਂਦੋ ਦੀ ਗਰੰਸੀ ਆ ਫਿਰ ਵਿੱਤੀ ਮੇ ਦਿਲ ਲਸਤਰਾਦਾ ਗਾਰੰਟੀ 6 ਗਾਰੰਟੀ ਦਿੰਦਾ ਹੈ ਉਹਨਾਂ ਵੀਤਾ ਲਿਸੀਓ ਅਲ ਕੌਂਦੂ ਸ਼ੈਂਤੇ ਇਨ ਫੋਰਤੁਨਾਤੋ ਜਿਹੜਾ ਗਰੰਟੀਡ ਫੰਡ ਹੈ ਨਾ ਰੱਖਿਆ ਹੋਇਆ ਗਰੰਟੀਡ ਰੱਖਿਆ ਮਿਲਣਾ ਹੀ ਮਿਲਣਾ ਬੀਮੇ ਦਾ ਸਵਾਲ ਹੈ ਇਹ ਗਰੰਟੀ ਦਿੰਦਾ ਹੈ ਉਹਨਾਂ ਵੀਤਾ ਲਿਸੀਓ ਹਰ ਸਾਲ ਮਿਲੂਗਾ ਡਰਾਈਵਰ ਨੂੰ ਜਿਹੜਾ ਜ਼ਖਮੀ ਹੋਇਆ ਹਰ ਸਾਲ ਮਿਲੂਗਾ ਵੀਤਾ ਲਿਸੀਓ ਹਰ ਸਾਲ ਇਹ ਵੀਤਾ ਲਿਸੀਓ ਦੇ 2 ਸਵਾਲ ਹੈਗੇ ਹਰ ਸਾਲ ਤਾਂ ਕੁਛ ਵੀ ਨਹੀਂ ਮਿਲਣਾ ਬੀਮਾ ਸਾਨੂੰ 1 ਵਾਰ ਮਿਲਣਾ ਹੈ ਜਿਹੜਾ ਫੰਡ ਰੱਖਿਆ ਇਹ ਵੀ 1 ਵਾਰ ਹੀ ਮਿਲਣਾ ਇੱਕ ਤਾਂ ਇੱਥੋਂ ਗਲਤ ਹੋ ਗਿਆ ਵੀਤਾ ਲਿਸੀਓ ਤੋਂ ਹਰ ਸਾਲ ਨਹੀਂ ਮਿਲਦਾ ਫੰਡ ਇਹ ਆਪਾਂ ਯਾਦ ਰੱਖਦੇ ਹੁੰਦੇ ਇੱਕ ਤਾਂ ਇਹਦੀ ਟ੍ਰਿਕ ਹੈਗੀ ਆ ਵੀ ਜਦੋਂ ਵੀ ਫੋਂਦੋ ਦੀ ਗਰੰਸੀ ਹੈ ਜਿੱਥੇ ਪ੍ਰੇ ਵੇਦੇ ਲਿਖਿਆ ਆ ਜੇ ਜਿੱਥੇ ਗਰੰਤੀ ਸ਼ੀ ਲਿਖਿਆ ਨਾ ਪ੍ਰੇ ਵੇਦੇ ਦੇ 2 ਸਵਾਲ ਹੈਗੇ ਉਹ ਆ ਜੇ ਤਾਂ ਵੇਰੋ ਹੈ ਜੇ ਉਹ ਯਾਦ ਰਹੇ ਤਾਂ ਵੀ ਠੀਕ ਹੈ ਜਾਂ ਫਿਰ ਇੱਕ ਫੰਡ ਯਾਦ ਰੱਖ ਲਓ ਇਹ ਕਿਹਨਾਂ ਵਾਸਤੇ ਰੱਖਿਆ ਗੌਰਮੈਂਟ ਨੇ ਜਾਂ ਤਾਂ ਤੁਹਾਡੀ ਗੱਡੀ ਨੂੰ ਰਾਤ ਨੂੰ ਮਾਰ ਕੇ ਚਲਾ ਗਿਆ ਕੋਈ ਯਾਨੀ ਕਿ ਕੌਂਦੂ ਸ਼ੈਂਤੇ ਨੋਨ ਇਡੈਂਟੀਫਿਕਾਤੋ ਆਈਡੈਂਟੀਫਾਈ ਨਹੀਂ ਕੋਈ ਵੀ ਹੋਇਆ ਤਾਂ ਨੋਨ ਇਡੈਂਟੀਫਿਕਾਤੋ ਹੋਵੇ ਤਾਂ ਵੀ ਮਿਲ ਜੂਗਾ ਜਾਂ ਸਾਈਕਲ ਹੈ ਮੰਨ ਲਓ ਤੁਸੀਂ ਉਹਦੀ ਬੀਮਾ ਨਹੀਂ ਕਰਾਇਆ ਹੋਇਆ ਤਾਂ ਜਿਹੜਾ ਨੋਨ ਕੋਪੈਰਤੋ ਦੀ ਸਿਕਰੋਸੀ ਉਹਨੇ ਸਾਈਕਲ ਦਾ ਕੌਣ ਬੀਮਾ ਕਰਾਉਂਦਾ ਤਾਂ ਉਹਦੇ ਵਾਸਤੇ ਵੀ ਇੱਕ ਫੰਡ ਰੱਖਿਆ ਹੋਇਆ ਤਾਂ ਨੋਨ ਕੋਪੈਰਤੀ ਦੀ ਸਿਕਰੋਸੀ ਉਹਨੇ ਜਾਂ ਨੋਨ ਇਡੈਂਟੀਫਿਕਾਤੀ 2 ਜਣਿਆਂ ਵਾਸਤੇ ਇੱਕ ਫੰਡ ਹੈ ਇਹ 2 ਸਵਾਲ ਹੀ ਵੇਰੋ ਹੈ ਫੰਡ ਦੇ ਜਾਂ ਜਿਹੜਾ ਪ੍ਰਿਵੇਦੇ ਵਾਲੇ 2 ਵਰਡ ਆ ਜਾਂਦੇ ਇਸ ਸਵਾਲ 'ਚ ਉਹ ਵੇਰੋ ਹੈ ਅਤੇ 21ਵਾਂ ਸਵਾਲ ਉਹ ਦੋਨੋਂ ਗੱਲਾਂ ਆਈਆਂ ਨਹੀਂ ਵੀਤਾ ਲਿਸੀ ਹਰ ਸਾਲ ਤਾਂ ਇਹ ਗਲਤ ਹੈ 22ਵਾਂ ਸਵਾਲ ਇਹ ਸਾਈਨ ਆ ਗਿਆ ਇਨ ਪ੍ਰੈਜੈਂਸਾ ਦਿਲ ਸਿਨੈਲੇ ਰਫੀਗੁਰਾ ਤੋਂ ਪਹਿਲਾਂ ਮੈਂ ਸਾਈਨ ਇਹ ਇੱਥੇ ਦਿਖਾ ਦਿੰਦਾ ਇਹ 2 ਸਾਈਨ ਹੁੰਦੇ ਇਕੱਲਾ ਤਾਂ ਲੱਗਦਾ ਨਹੀਂ ਕਦੀ ਵੀ ਤਾਂ ਇਹ 2 ਸਾਈਨ ਹੁੰਦੇ ਆ ਆਹ ਜਿਹੜੇ ਆਪਾਂ ਫੋਟੋ 'ਚ ਦੇਖਣ ਲੱਗੇ ਆਹ ਸਾਈਨ ਦੀ ਗੱਲ ਕਰਦੇ ਇਹਦੇ ਨਾਲ ਦਾ ਆਹ ਸਾਈਨ ਹੈ ਦੋਨਾਂ ਨੂੰ ਆਪਾਂ ਕਹਿੰਦੇ ਨੇ ਇਹ ਸਾਈਨ ਹੈਗੇ ਸੈਂਸੀ ਉਨੀਸ਼ੀ ਅਲਟਰਨਾਤੀ ਵਾਲੇ ਇਹ ਦਰੀਤੋ ਦੀ ਪ੍ਰੈਸੀਡੈਂਸ ਹੈ ਇਹ ਦਾਰੇ ਪ੍ਰੈਸੀਡੈਂਸ ਹੈ ਇਹਦੇ 'ਚ ਸਾਹਮਣੇ ਵਾਲੇ 'ਤੇ ਸਾਡੀ ਪਹਿਲ ਹੈ ਇਹਦੇ ਵਿੱਚ ਸਾਹਮਣੇ ਵਾਲੇ ਨੂੰ ਪਹਿਲ ਦੇਣੀ ਹੈ ਤੰਗ ਰੋਡ ਹੈ ਸਾਹਮਣੇ ਵਾਲੇ 'ਤੇ ਪਹਿਲ ਦਾ ਮਾਮਲਾ ਹੈ ਤੰਗ ਰੋਡ ਹੈ ਠੀਕ ਹੈ ਹੁਣ ਸਵਾਲ ਕੀ ਹੈ ਸਵਾਲ ਹੈਗਾ ਇਨ ਪ੍ਰੈਜੈਂਸਾ ਦਿਲ ਸਿਨੈਲੇ ਰਫੀਗੁਰਾ ਤੋਂ ਬੋਰਡ ਲੱਗਿਆ ਇਹ ਸਿਮਾਫਰੋ ਤ੍ਰੇਲੂਚੀ 3 ਲਾਈਟਾਂ ਵੀ ਲੱਗੀਆਂ ਅਬੀਆਮੋ ਲਾ ਪ੍ਰੈਸੀਡੈਂਸਾ ਸਾਡੀ ਹੈ ਪਹਿਲ ਅਬੀਆਮੋ ਸਾਡੀ ਹੈ ਪਹਿਲ ਸੇ ਸਮਾਫਰੋ ਚ ਹੈ ਲੂਚੇ ਜਾਲਾ ਲਾਂਪੇ ਜਾਂਦੇ ਪੀੜੀ ਲਾਈਟ ਜਗਦੀ ਬੁਝਦੀ ਪਈ ਹੈ ਹਾਂਜੀ ਵੈਰੋ ਬਾਜੀ ਸਾਡੀ ਪਹਿਲ ਹਾਂਜੀ ਹਾਂ ਕਿਉਂਕਿ ਆਪਾਂ ਹੁਣ ਲਾਈਟ ਦੇਖਣੀ ਹੈ
लाइट है, अजंते है नहीं गा, लाइट देखो लाइट की कहती है, लाइट लंपे जानते है, चाहे लंपे जानते हो चाहे स्पेंतो हो ग्वास तो हो ना, तिना का मतलब है बोर्ड देखना पैना, बोर्ड हैगा है साड़ी है पहल, साड़ी है पहल अभियामो ला प्रेसिडेंसा, तो बस सवाल ठीक है अभियामो ही क्या ना भी, तो सवाल वेरो बई मसो तेई मसवाल इल पनेलो रफ्यूरा तो इंडिका की करता है, नूमरो दी इंक्रोची सुबे राती चौंक जड़े नंबर क्रॉस कर, तो ये बिल्कुल फालसो है, ये तो प्रीमो तुरनांते पहला मोड़, मान लो चार या पांच मोड़ है तो पहला लिखा से उन्होंने पांच मोड़ आऊंगे, ये पहला मोड़ है, ये बिल्कुल कूर्वे दे उपर लग्या होना है, कूर्वा या तुरनांते एक चीज ही होंगी है उसे बिल्कुल उपर लग्या होना, ये प्रीमो है, तैनू कहते नूमरो प्रोग्रेसिवो, नूमरो प्रोग्रेसिवो वाधा होया नंबर पहला दूसरा तीसरा जो परबिंदी जी लग जाती है, तो मतलब नूमरो प्रोग्रेसिवो है कहदा कूर्वे का, पहला कूर्वा आ गया हुण सानू पता भी चार रह गए फिर दूसरा आ जूगा दो रह गए ते जे पांच पूरे हो गए तो कहते पांच दे हुण सीधा रोड आ जूगा, तो इंक्रोची का कोई लिंक नहीं, नूमरो प्रोग्रेसिवो दले कूर्वे है, तो तेईवां सवाल अपना गलत हो गया, चलो जी चौबीसवां सवाल लो स्पासियो तोताले दी रेस्टो ओमेंता से स्त्रादा है निवाता, जे स्त्रादा है निवाता बर्फ पई है ता टोटल स्पेस रेस्ट होने दी रुकन दी ओ बद्दी है, बिल्कुल जे बर्फ पई है ता स्पेस रुकन दी बदूगी, जिन्हों आपा स्पासियो दी फ्रेनातूरा भी कहने हैं वही गल है, स्पासियो दी फ्रेनातूरा पर ये टोटल है, स्पासियो तोताले मतलब खतरा देखिया फिर ब्रेक मारी तो लैके गड्डी रुकन तक ये टोटल होंदी है, ये चीज भी माड़े हालात विच बद्दी है, तो गल ठीक है बदूगी जे बर्फ है छेती नहीं मतलब रुकूगी दूर जाके रुकूगी, तो यह सवाल ठीक है बदूगी जे बर्फ पई हुई तो सवाल ठीक है, चौबीसवां सवाल भी हो गया, पच्चीवां नल फाजे दी सुरपासो ओवरटेक वेले, ओवरटेक वेले कोंदू शेंते तेनू तो ड्राइवर नू है जरूरी सिने लारे शो करना कौनती नौ मिनते लगातार, कौन विद अवीजा तो अकूस्टिको जिन्हों आप होर्न कहने फितोत्सियोने डेला मनोवरा यह हरकत कर दिया, ओवरटेक वेले जरूरी है शो करना पर किदे नाल इंडीकेटर दे नाल, इंडीकेटर थोड़ा चलदा रहे पहला तुसी लेफ्ट साइड नू होए फिर इंडीकेटर चली जाना, जो राइट नू वापस आना है रीएंत्रो करना फिर भी इंडीकेटर देना सज्जे पासे वाला, तो इंडीकेटर ना कंटिन्यू शो करना है, अवीजा दौरे कुश्ती को ना नहीं शो करना, पच्चीवां सवाल गलत हो गया, छब्बीवां लाउजो दैली इंडिका तोरी दी दृश्योनी, इंडीकेटर का यूज नॉन एनएचएसआरई नहीं है जरूरी से सी देवे परके जा रहे जे तुसी परके जो करनी है इल वीकलो स्पुस्तांदोजी स्पुस्तारे होके हटके वेर सो इल मार्जिने दस्तरो सज्जे किनारे होके, फालसो क्योंकि कहंदा इंडिकेटर यूज नॉन एनएचएसआरई नहीं है जरूरी, तो कदी भी लाइसेंस वाला दे नॉन है ओब्लिगो नॉन एनएचएसआरई नॉन तेनेरे कोंतो नॉन ओकोरे ना करो, ये सारियां गल्लां गलत है, तो नहीं है जरूरी, तो इत्थे भी गलत है, इंडिकेटर देना जरूरी है चाहे तुसी कल्ले जा रहे हैं रोड उपर कोई रोड खाली है इंडिकेटर फिर भी देना है, तो कहते नहीं है जरूरी तो छब्बीवां सवाल गलत है, पर केजो करने वेले भी इंडिकेटर देना फालसो ही है, सताईवां ऐ अपोर्तुनो सही है पेरिल कोंदूशन ते ड्राइवर वास्ते के अकूजा सेनी दी स्तंकेसा जिहड़ा थकान स्तंकेसा थकान दे चिन्ह महसूस कर रहा है, इदां कह लो अविश्चिनारसी हो जावे प्यू पोसीबले वध तो वध अल वीकोलो के लो प्रेचय दे नेला मार्चा जेड़ा अगे जा रहा है ड्राइव कर रहा है, नेड़े हो जो प्यू पॉसिबल भी जी नो, तो ये गल हमेशा गलत हुंदी है, नेड़े तो कदी होना नहीं, आपां कहांगे डिस्टेंसा दी सुक्रेसा बधानी है, नेड़े नहीं जाना नॉन अविचिनारसी त्रोपो एदा कहांगे ना जो नेड़े जाओ ज्यादा उहदे जे थकान है तो ना जाओ, हाँ की करना आपां रिपोजो करना है आराम करना है प्यास वाला दी सोचता कोई नेड़े लभ के उत्थे आराम करना है, ये सवाल है, सताईवां सवाल ये कहता ज्यादा नेड़े चल जाओ तो सवाल गलत है, अठाईवां उना फ्रेनातूरा पोको एफिशियंट है घट एफिशियंट मतलब घट ब्रेकां लगदी पिया उस क्विलिब्राता बराबर नहीं लग रही चारो टायर बराबर नहीं रुक रहे पो एसरे काउजा था किस वजह करके हो सकता है, दला प्रेजेंसा दल मौजूदगी सर्वो स्टेयर सो पावर स्टेयरिंग दी सू वीकल गड्डिया उपर दीपली पिकोला चिंदरा था छोटी पावर दी गड्डिया उपर, ਕਹਿੰਦਾ ਘੱਟ ਐਫੀਸ਼ੀਐਂਟ ਤੇ ਬਰਾਬਰ ਨਹੀਂ ਲੱਗਣੀਆਂ ਸਕਵੀਲਿਬਰਾਤਾ ਬਰਾਬਰ ਨਹੀਂ ਲੱਗ ਰਹੀਆਂ ਕਿਸ ਵਜ੍ਹਾ ਕਰਕੇ ਹੋਊਗਾ ਜੇ ਪਾਵਰ ਸਟੇਅਰਿੰਗ ਲੱਗਿਆ ਛੋਟੀਆਂ ਗੱਡੀਆਂ ਉੱਪਰ ਨਹੀਂ ਇਹ ਕਿਉਂ ਹੋ ਸਕਦਾ ਫਿਰ
ਇਹ ਹੋ ਸਕਦਾ ਕਿ ਸਾਡੇ ਜਿਹੜੇ ਗੁਆਰਨੀਸੀਓਨੀ ਲੈਦਰ ਹੈ ਬ੍ਰੇਕਾਂ ਦੇ ਉਹ ਕਸੇ ਹੋਏ ਆ, ਜਾਂ ਆਪਾਂ ਕਹਾਂਗੇ ਜਿਹੜਾ ਤੇਲ ਵਗੈਰਾ ਜਿਹੜਾ ਬ੍ਰੇਕ ਓਇਲ ਜਿਹਨੂੰ ਓਲੀਓ ਦੀ ਕੀ ਕਹਿੰਦੇ ਫਰੇਨੀ ਕਹਿੰਦੇ ਆ, ਬ੍ਰੇਕਾਂ ਦਾ ਤੇਲ ਉਹ ਘੱਟ ਹੈ, ਟਾਇਰਾਂ ਦਾ ਪ੍ਰੈਸ਼ਰ ਘੱਟ ਹੈ, ਸਮਾਨ ਸਹੀ ਨਹੀਂ ਲੱਦਿਆ ਵਿੰਗਾ ਹੈ ਨਾ ਅੱਗੇ ਪਿੱਛੇ ਲੱਦਿਆ, ਤਾਂ ਕਰਕੇ ਬ੍ਰੇਕਾਂ ਸਾਡੀਆਂ ਐਫੀਸ਼ੀਐਂਟ ਨਹੀਂ ਲੱਗੂਗੀਆਂ। ਸ਼ੋਕਰ ਖਰਾਬ ਹੈ ਮੰਨ ਲਓ ਤਾਂ ਵੀ ਸਾਡਾ ਬ੍ਰੇਕਾਂ ਸਹੀ ਨਹੀਂ ਲੱਗੂਗੀਆਂ, ਟਾਇਰਾਂ ਦਾ ਹਵਾ, ਇਹ ਸਾਰੀ ਗੱਲਾਂ ਦਾ ਰੋਲ ਹੈਗਾ ਬ੍ਰੇਕ ਬਰਾਬਰ ਨਾ ਲੱਗਣ ਦਾ, ਠੀਕ ਹੈ ਨਾ, ਜਿਹੜੀ ਜਿਹੜੀ ਮੈਂ ਬੋਲੀਆਂ। ਤਾਂ ਪਰ ਪਾਵਰ ਸਟੀਅਰਿੰਗ ਹੋਣਾ ਨਹੀਂ, ਜਾਂ ਇੱਕ ਸੀਗਾ ਭਾਫ, ਵਪੋਰੇ ਚੱਲ ਜਾਵੇ ਭਾਫ, ਪਾਣੀ ਚੱਲ ਜਾਵੇ ਵਿੱਚ, ਤੇਲ ਦੇ ਵਿੱਚ ਪਾਣੀ ਚੱਲ ਗਿਆ ਤਾਂ ਫਿਰ ਉਹ ਭਾਫ ਬਣ ਜਾਣੀਆਂ, ਵਪੋਰੇ ਦੇ ਨਾਲ ਵੀ ਇਹ ਘੱਟ ਬ੍ਰੇਕਾਂ ਲੱਗਦੀਆਂ। ਤਾਂ ਆਹ ਤਾਂ ਕੋਈ ਵਜ੍ਹਾ ਨਹੀਂ ਕਿ ਪਾਵਰ ਸਟੀਅਰਿੰਗ ਹੈ ਤਾਂ ਵਧੀਆ ਹੁੰਦਾ। 28ਵਾਂ ਸਵਾਲ ਗਲਤ। 29ਵਾਂ ਸਵਾਲ, ਇਨ ਪ੍ਰੈਜ਼ੈਂਸਾ ਦੇਲ ਸਨੈਲੇ ਦਾ ਫਿਗੁਰਾ, ਤੋਂ ਆਹ ਸਨੈਲੇ ਜਦੋਂ ਬਿਜ਼ੋਨੀਆ ਉਜ਼ਾਰੇ ਪ੍ਰੂਦੈਂਸਾ, ਸਮਝਦਾਰੀ ਵਰਤੋ, ਪਿਰਕੇ ਕਿਉਂਕਿ ਚੀਸੀਸਤਾ ਅਵਿਚੀਨਾਂਦੋ, ਤੁਸੀਂ ਅਵਿਚੀ ਨੇੜੇ ਪਹੁੰਚ ਰਹੇ ਹੈ, ਉਨ ਇੰਕਰੋਚੋ ਚੌਂਕ ਦੇ ਨੇੜੇ ਪਹੁੰਚ ਰਹੇ ਹੈ। ਬਿਲਕੁਲ, ਅਸੀਂ ਚੌਂਕ ਆ ਰਿਹਾ ਕਿਹੜੇ ਪਾਸਿਓਂ, ਸੱਜੇ ਪਾਸਿਓਂ ਰੋਡ ਬਣ ਰਿਹਾ, ਅਸੀਂ ਕਿਹੜੇ ਰੋਡ ਤੇ ਹੈ, ਅਸੀਂ ਮੇਨ ਰੋਡ ਤੇ ਜਾ ਰਹੇ ਹਾਂ ਕਿਉਂਕਿ ਸਾਨੂੰ ਆਹ ਸਾਈਨ ਮਿਲਿਆ, ਸਾਡੀ ਪੱਟੀ ਚੌੜੀ ਹੈ, ਅਸੀਂ ਮੇਨ ਰੋਡ ਤੇ ਹਾਂ। ਕਿਹੜਾ ਰੋਡ ਹੈ? ਦਰੀਤੋ ਦੀ ਪ੍ਰੈਜ਼ੀਡੈਂਸ, ਤੇ ਅਸੀਂ ਜਾਵਾਂਗੇ, ਪਰ ਸਾਡਾ ਹੌਲੀ ਹੋਣਾ ਜ਼ਰੂਰ ਬਣਦਾ ਹੈ, ਸਮਝਦਾਰੀ ਹੌਲੀ ਵੀ ਹੋਣਾ ਬਣਦਾ ਹੈ, ਪੱਕੇ ਹੋਣਾ ਕਿ ਸਾਨੂੰ ਪਹਿਲ ਮਿਲ ਵੀ ਜਾਵੇ। ਇੱਧਰੋਂ ਜਿਹੜਾ ਰੋਡ ਆ ਰਿਹਾ ਉਹ ਹੈਗਾ ਸੈਂਸਾ ਦਰੀਤੋ ਜਾਂ ਸੈਕੁੰਦਾਰੀਆ ਜਾਂ ਮਿਨੋਰੀਅਮ ਪ੍ਰਤੰਸਾ ਜਾਂ ਨੋਨ ਗੋ ਦੇ ਦਰੀਤੋ ਦੀ ਪ੍ਰੈਜ਼ੀਡੈਂਸ, ਇਹ ਛੋਟਾ ਰੋਡ ਹੈ, ਇਹਦੇ ਉੱਪਰ ਸਟੋਪ ਲੱਗਿਆ ਹੋਊਗਾ, ਛੋਟਾ ਰੋਡ ਜਿਹੜਾ ਇੰਕਰੋਚੋ ਕਰ ਰਿਹਾ, ਜਿਹੜਾ ਕਰੋਸ ਕਰ ਰਿਹਾ, ਤਾਂ ਅਸੀਂ ਧਿਆਨ ਕਰਨਾ ਉਸ ਗੱਡੀ ਤੇ, ਸਮਝਦਾਰੀ ਤਾਂ ਵਰਤਣੀ। ਤਾਂ 29ਵਾਂ ਸਵਾਲ, ਠੀਕ ਹੈ, ਚੌਂਕ ਆ ਰਿਹਾ ਅੱਗੇ, ਥੋੜਾ ਜਿਹਾ ਹੌਲੀ ਕਰਨਾ, ਬਾਕੀ ਪਹਿਲ ਨਹੀਂ ਦੇਣਾ। ਹਾਂ, ਇੱਕ ਸਵਾਲ ਆਉਂਦਾ, ਜੇ ਐਂਬੂਲੈਂਸ ਜਾਂ ਪੁਲਿਸ ਵਾਲੀ ਗੱਡੀ ਸਰਵਿਸ ਚ ਹੋਵੇ ਇਧਰੋਂ ਆ ਰਹੀ, ਫਿਰ ਸਾਨੂੰ ਰੁਕਣਾ ਪਊਗਾ, ਫਿਰ ਉਹਨੂੰ ਪਹਿਲ ਦੇਣੀ ਪਊਗੀ ਕਿਉਂਕਿ ਉਹ ਐਮਰਜੈਂਸੀ ਗੱਡੀ ਹੈ। 30ਵਾਂ ਸਾਈਨ ਹੈਗਾ ਆਹ, ਤੁਹਾਨੂੰ ਫੋਟੋ ਦਿਖਾ ਦਿੰਦਾ, ਜੇ ਇਹਦੇ ਵਿੱਚ ਹੋਵੇ, ਮੈਂ ਕੱਢੀ ਸੀ, ਆ ਰਹੀ ਆਹ ਸਾਈਨ ਹੈ, ਪਿਸਕਾਰਾ ਜਾਣ ਵਾਲਾ ਸਿੱਧਾ ਰੋਡ ਇੱਦਾਂ ਹੈਗਾ, ਤੇ ਆਹ ਵਿੱਚ ਮਨਾਹੀ ਲੱਗੀ ਹੈ, ਰੋਮਾ ਅਕਵੀਲਾ ਦਾ ਇੱਧਰ ਨੂੰ ਹੋ ਗਿਆ ਸਾਈਨ, ਹੈ ਨਾ, ਇਹ ਚ ਪਤਾ ਲੱਗਦਾ ਪਿਆ। ਆਹ ਏਅਰਪੋਰਟ ਦੇ ਏਅਰਪੋਰਟ ਕਾਨੂੰ ਆਟੋਸਟਰਾਦੇ ਦੇ ਸਾਈਨ ਹੈ, ਸ਼ਹਿਰ ਦੇ ਵਿੱਚ ਬੋਰਡ ਲੱਗਿਆ ਕਿਉਂਕਿ ਚਿੱਟੀ ਬੈਕਗਰਾਉਂਡ ਹੈ, ਸਿੱਧਾ ਜਾਉਂਗੇ ਤਾਂ ਪਿਸਕਾਰਾ ਜਾਉਂਗੇ, ਸ਼ਹਿਰ ਦੇ ਵਿੱਚ ਵੀ ਸਿੱਧਾ ਜਾ ਸਕਦੇ, ਪਰ ਟਰੱਕ ਜਿਹੜੇ 3:30 ਤੋਂ ਉੱਪਰ ਹੈ ਸਮਾਨ ਵਾਲੀ ਗੱਡੀਆਂ, ਉਹ ਸਿੱਧਾ ਨਹੀਂ ਜਾ ਸਕਦੀਆਂ, ਬਾਕੀ ਜਾ ਸਕਦੇ। ਖੱਬੇ ਪਾਸੇ ਆਟੋਸਟਰਾਦਾ ਜਿਹੜਾ ਉਹਦੇ ਸਾਈਨ ਮਿਲਦੇ ਪਏ। ਸਵਾਲ ਕੀ ਹੈ? ਸਵਾਲ ਹੈਗਾ, ਇਲ ਸਨੈਲੇ ਪ੍ਰੇ ਵੀਜ਼ਾ ਕਰਦਾ, ਪਹਿਲਾਂ ਹੀ ਦੱਸ ਦਿੰਦਾ, ਦੀ ਸਵੋਲਤਾਰੇ ਅਸਨਿਸਤਰਾ ਖੱਬੇ ਮੁੜੋ ਪੇਰ ਰਜੁੰਜਰੇ ਪਹੁੰਚਣ ਵਾਸਤੇ ਆਟੋਸਟਰਾਦਾ ਜਿਹੜਾ ਰੋਮਾ ਤੇ ਲਾਕਵਿਲਾ ਦਾ ਖੱਬੇ ਪਾਸੇ ਮੁੜ ਜਾ, ਠੀਕ ਹੈ, ਇਸ ਪਾਸੇ ਅਸੀਂ ਰੋਮਾ ਆਟੋਸਟਰਾਦਾ ਸਾਨੂੰ ਮਿਲ ਜੂਗਾ, ਤੇ ਇਹ ਸਵਾਲ ਆਪਣਾ ਠੀਕ ਹੈ। ਤੇ ਹਾਂਜੀ, ਬਾਕੀ ਐਂਡ ਵਿੱਚ ਜੇ ਚੰਗਾ ਲੱਗਿਆ ਹੋਇਆ ਵੀਡੀਓ ਜ਼ਰੂਰ ਲਾਈਕ ਕਰਿਓ, ਤੇ ਕਮੈਂਟ ਵੀ ਜ਼ਰੂਰ ਕਰਿਓ, ਜੇ ਚੰਗਾ ਵੀ ਲੱਗੇ ਜਾਂ ਮਾੜਾ ਵੀ ਲੱਗੇ ਜਾਂ ਕੋਈ ਕਮੀ ਵੀ ਲੱਗਦੀ ਹੋਵੇ ਤਾਂ ਜ਼ਰੂਰ ਵਿੱਚ ਦੱਸਿਆ ਕਰੋ, ਤੇ ਬਾਕੀ ਸਬਸਕ੍ਰਾਈਬ ਤੁਸੀਂ ਜ਼ਰੂਰ ਕੀਤਾ ਹੋਊਗਾ, ਬਹੁਤ ਬਹੁਤ ਧੰਨਵਾਦ ਤੁਹਾਡਾ, ਤੇ ਛੇਤੀ ਮਿਲਦੇ ਹਾਂ ਜੀ ਨਵੇਂ ਵੀਡੀਓ 'ਚ, ਬਹੁਤ ਬਹੁਤ ਧੰਨਵਾਦ।